ਗੁੱਡ ਮਾਰਨਿੰਗ। ਅੱਜ ਅਸੀਂ ਇੰਗਲਿਸ਼ ਦੇ ਵਿੱਚ ਸਟੱਡੀ ਕਰਾਂਗੇ ਦ ਰੂਲ ਆਫ ਦ ਰੋਡ। ਗੁੱਡ ਮਾਰਨਿੰਗ ਸੁਖਮਨ। ਵਾਓ, ਗੁੱਡ ਮਾਰਨਿੰਗ ਪਵਨ, ਗੁੱਡ ਮਾਰਨਿੰਗ ਵਰੁਣ। ਅੱਜ ਅਸੀਂ ਸਟੱਡੀ ਕਰ ਰਹੇ ਹਾਂ ਦ ਰੂਲ ਆਫ ਦ ਰੋਡ। ਇਹ ਸਾਡੀ ਮੇਨ ਕੋਰਸ ਬੁੱਕ ਦੇ ਵਿੱਚ ਹੈ 110। ਦ ਰੂਲ ਆਫ ਦ ਰੋਡ ਦੇ ਰਾਈਟਰ ਨੇ A.G. ਗਾਰਡਨਰ, ਔਰ ਜ਼ਿਆਦਾਤਰ ਉਹਨਾਂ ਨੇ ਐਸੇਜ਼ ਲਿਖੇ ਨੇ, ਲੇਖ ਲਿਖੇ ਨੇ, ਔਰ ਉਹਨਾਂ ਦੇ ਵਿੱਚੋਂ ਦ ਰੂਲ ਆਫ ਦ ਰੋਡ ਇੱਕ ਕਾਫੀ ਫੇਮਸ ਐਸੇ ਆ ਜਿਸ ਦੇ ਵਿੱਚ ਪਰਸਨਲ ਆਜ਼ਾਦੀ ਔਰ ਸਮਾਜਿਕ ਆਜ਼ਾਦੀ ਦੀ ਗੱਲ ਕੀਤੀ ਗਈ ਹੈ। ਗੁੱਡ ਮਾਰਨਿੰਗ ਨਵਜੋਤ, ਗੁੱਡ ਮਾਰਨਿੰਗ ਰੋਹਿਤ। ਸੋ ਜੋ ਆਪਾਂ ਪੜ੍ਹ ਰਹੇ ਹਾਂ ਅੱਜ ਉਹ ਹੈ ਦ ਰੂਲ ਆਫ ਦ ਰੋਡ ਫਰੋਮ ਮੇਨ ਕੋਰਸ ਬੁੱਕ, ਪੇਜ ਨੰਬਰ 110। ਇਹ ਇੱਕ ਐਸੇ ਆ, ਇਹ ਇੱਕ ਸਟੋਰੀ ਨਹੀਂ ਆ। ਐਸੇ ਦੇ ਵਿੱਚ ਆਥਰ ਯੂਜਲੀ ਬਿਨਾਂ ਕਿਸੇ ਸਟੋਰੀ ਦੱਸੇ ਜਾਂ ਬਿਨਾਂ ਕੋਈ ਇੱਕ ਲੰਬੀ ਸਟੋਰੀ ਦੱਸੇ ਕੋਈ ਇੱਕ ਚੀਜ਼, ਕੋਈ ਇੱਕ ਆਰਗੂਮੈਂਟ ਦਿੰਦੇ ਨੇ, ਕੋਈ ਇੱਕ ਗੱਲ ਪ੍ਰੂਵ ਕਰਦੇ ਨੇ, ਜਾਂ ਇੱਕ ਗੱਲ ਦੇ ਬਾਰੇ ਜ਼ਿਆਦਾ ਡਿਟੇਲ ਵਿੱਚ ਦੱਸਦੇ ਨੇ। ਇਸ ਐਸੇ ਦੇ ਵਿੱਚ ਆਥਰ ਦਾ ਆਰਗੂਮੈਂਟ ਕੀ ਆ ਜਾਂ ਐਸੇਇਸਟ ਦਾ ਆਰਗੂਮੈਂਟ ਕੀ ਆ, ਉਹ ਪੜ੍ਹਨ ਲਈ ਸਭ ਤੋਂ ਪਹਿਲਾਂ ਸਾਨੂੰ ਫਸਟ ਪੈਰਾਗ੍ਰਾਫ ਰੀਡ ਕਰਨ ਦੀ ਲੋੜ ਆ। ਗੁੱਡ ਮਾਰਨਿੰਗ ਕਾਜਲ। Kajal. Good morning, Simran. Okay, so the first paragraph, page number 110, chapter number 9, The Rule of the Road. First paragraph says, "That was a jolly story which Mr. Arthur Ransom told the other day in one of his messages from Petrograd. A stout old lady was walking with her basket down the middle of a street in Petrograd, to the great confusion of the traffic, and with no small peril to herself. It was pointed out to her that the pavement was the place for foot passengers, but she replied, 'I'm going to walk where I like. We have got liberty now.' It did not occur to the dear old lady that if liberty entitled the foot passenger to walk down the middle of the road, it also entitled the car driver to drive on the pavement. And with that, the end of such liberty would be universal chaos. Everybody would be getting in everybody else's way, and nobody would get anywhere. Individual liberty would have become social anarchy." Good morning, Rupinder. Good morning, Harshdeep. Good morning, good morning. So first stanza ਦੇ ਵਿੱਚ A.G. ਗਾਰਡਨਰ ਇੱਕ ਸਟੋਰੀ ਦੱਸਦੇ ਨੇ ਕਿ ਇੱਕ ਮਿਸਟਰ ਆਰਥਰ ਰੈਂਸਮ ਨੇ ਸਟੋਰੀ ਸੁਣਾਈ ਸੀ, ਜਿਸ ਦੇ ਵਿੱਚ ਇੱਕ ਕੋਈ ਓਲਡ ਹੈਵੀ ਲੇਡੀ ਸੜਕ ਦੇ ਵਿਚਕਾਰ ਤੁਰੀ ਜਾ ਰਹੀ ਸੀਗੀ, ਜਿਸ ਤਰ੍ਹਾਂ ਅਸੀਂ ਅਕਸਰ ਦੇਖਦੇ ਹਾਂ ਆਲੇ ਦੁਆਲੇ। ਤਾਂ ਕਿਸੇ ਨੇ ਉਸਨੂੰ ਸਲਾਹ ਦਿੱਤੀ ਕਿ ਤੁਰਨ ਵਾਲੇ ਲੋਕਾਂ ਵਾਸਤੇ ਸੜਕ ਨਹੀਂ ਆ, ਤੁਰਨ ਵਾਲੇ ਲੋਕਾਂ ਲਈ ਫੁੱਟਪਾਥ ਆ। ਤੇ ਉਹ ਅੱਗੋਂ ਲੇਡੀ ਕਹਿੰਦੀ ਕਿ ਸਾਡੇ ਕੋਲ ਆਜ਼ਾਦੀ ਹੈ, ਅਸੀਂ ਆਜ਼ਾਦ ਦੇਸ਼ 'ਚ ਹਾਂ, ਤੇ ਇਸ ਲਈ ਮੈਂ ਜਿੱਥੇ ਚਾਹਾਂ ਉੱਥੇ ਤੁਰ ਸਕਦੀ। ਇਹ ਗੱਲ ਰਸ਼ੀਆ ਦੀ ਕੀਤੀ ਜਾ ਰਹੀ ਹੈ, ਰਸ਼ੀਆ ਦੇ ਸਟੋਰੀ ਸੁਣਾਈ ਜਾ ਰਹੀ ਹੈ, ਪਰ ਇਹ ਹਰ ਜਗ੍ਹਾ ਹੀ ਲਾਗੂ ਹੁੰਦੀ ਹੈ। ਤੇ ਉਹ ਲੇਡੀ ਕਹਿੰਦੀ ਹੈ ਕਿ ਸਾਡੇ ਦੇਸ਼ 'ਚ ਆਜ਼ਾਦੀ ਆ, ਮੇਰੀ ਮਰਜ਼ੀ ਆ, ਮੈਂ ਜਿੱਥੇ ਮਰਜ਼ੀ ਤੁਰਾਂ। ਤਾਂ ਆਥਰ ਕਹਿੰਦਾ ਹੈ ਕਿ ਇਹ ਸੋਚ ਕੇ ਇਹ ਗੱਲ ਕਹਿੰਦਿਆਂ ਉਹ ਲੇਡੀ ਦੇ ਮਨ ਵਿੱਚ ਇਹ ਗੱਲ ਨਹੀਂ ਆਈ ਕਿ ਜੇ ਤੁਰਨ ਵਾਲੇ ਦੀ ਮਰਜ਼ੀ ਹੋਵੇਗੀ ਕਿ ਉਹ ਸੜਕ ਤੇ ਤੁਰਨਾ ਆ, ਫਿਰ ਤੇ ਗੱਡੀ ਚਲਾਉਣ ਵਾਲੇ ਦੀ ਵੀ ਮਰਜ਼ੀ ਹੋਵੇਗੀ ਕਿ ਉਹ ਫੁੱਟਪਾਥ ਦੇ ਉੱਤੇ ਚੱਲ ਪਵੇ। ਔਰ ਜੇਕਰ ਸਾਰੇ ਇਸ ਤਰ੍ਹਾਂ ਕਰਨ ਲੱਗ ਪੈਣ, ਗੱਡੀਆਂ ਫੁੱਟਪਾਥ ਤੇ ਆ ਜਾਣ ਔਰ ਤੁਰਨ ਵਾਲੇ ਸੜਕਾਂ ਤੇ ਆ ਜਾਣ, ਤਾਂ ਸਾਰੀ ਜਗ੍ਹਾ ਤੇ ਕੜਮੱਸ ਪੈ ਜਾਊਗਾ। ਇਹਦੇ ਵਿੱਚ ਇੱਕ ਵਰਡ ਆ chaos, CHAOS। chaos ਹੁੰਦਾ ਜਿੱਥੇ ਬਹੁਤ ਜ਼ਿਆਦਾ ਡਿਸਟਰਬੈਂਸ ਹੋਵੇ, ਕੜਮੱਸ ਪਿਆ ਹੋਵੇ, ਪੜਥੂ ਪਿਆ ਹੋਵੇ, ਜਿਹੜੇ ਪੰਜਾਬੀ ਦੇ ਟਿਪੀਕਲ ਵਰਡਸ ਨੇ ਉਹਦੇ ਵਾਸਤੇ chaos ਹੈ।
ਸਿਮਰਨ ਸਟਾਊਟ ਦਾ ਮੀਨਿੰਗ ਹੁੰਦਾ ਹੈਵੀ ਜਾਂ ਵੱਡਾ। ਸੋ ਸਟਾਊਟ ਓਲਡ ਲੇਡੀ ਇੱਕ ਭਾਰੀ ਬਜ਼ੁਰਗ ਔਰਤ। Petrograd is a place. It's called St. Petersburg now. It's in Russia. Okay, so the next paragraph says there is a danger. Before we go to the next paragraph, I want you to focus on the last sentence of first paragraph. Last sentence of first paragraph says individual liberty would have become social anarchy. Anarchy ਹੁੰਦਾ ਜਿੱਥੇ ਕੋਈ ਵੀ ਰੂਲ ਨਾ ਹੋਵੇ, ਜਿਸ ਤਰ੍ਹਾਂ ਜਿਸ ਨੂੰ ਜੰਗਲ ਕਿਹਾ ਜਾਂਦਾ। ਜੰਗਲ ਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਕੋਈ ਕੌਨਸਟੀਟਿਊਸ਼ਨ ਨਹੀਂ ਹੁੰਦਾ। ਜੇਕਰ ਹਰ ਕੋਈ ਜਾਣਾ, ਔਸਰ ਕਹਿੰਦਾ ਆ ਕਿ ਹਰ ਕੋਈ ਜਾਣਾ ਆਪਣੀ ਪਰਸਨਲ ਫਰੀਡਮ ਦੀ ਗੱਲ ਕਰੇਗਾ ਤੇ ਆਪਣੀ ਪਰਸਨਲ ਫਰੀਡਮ ਲਈ ਸਾਰਾ ਕੁਝ ਕਰੇਗਾ ਤੇ ਸਾਡੇ ਸਮਾਜ ਦੇ ਵਿੱਚ ਇੱਕ ਐਨਰਕੀ ਆ ਜਾਊਗੀ। ਪੇਵਮੈਂਟ ਹੁੰਦਾ ਵੈਸੇ ਤਾਂ ਥੜਾ, ਕਿਸੇ ਚੀਜ਼ ਨੂੰ ਕੁਛ ਸੜਕ ਦੇ ਉੱਪਰ ਤੁਸੀਂ ਥੋੜਾ ਜਿਹਾ ਕੁਝ ਬਣਾਇਆ ਹੋਵੇ ਥੜਾ ਦੇ ਟਾਈਪ, ਉਹ ਪੇਵਮੈਂਟ ਹੁੰਦੀ ਹੈ। ਜਿਵੇਂ ਸਟੇਜ ਹੈ ਸਾਡੇ ਸਕੂਲ ਦੀ, ਉਹ ਵੀ ਪੇਵਮੈਂਟ ਹੈ। ਪਰ ਇੱਥੇ ਪੇਵਮੈਂਟ ਦਾ ਮਤਲਬ ਹੈ ਜੋ ਸੜਕ ਦੇ ਸਾਈਡ ਤੇ ਥੋੜਾ ਜਿਹਾ ਉੱਪਰ ਨੂੰ, ਜਿਵੇਂ ਆਹ ਸੜਕ ਆ ਤੇ ਸੜਕ ਤੋਂ ਉੱਪਰ ਤੱਕ ਸਾਈਡ ਤੇ ਫਰਸ਼ ਪਾਇਆ ਹੁੰਦਾ ਆ, ਜਿਹਨੂੰ ਆਪਾਂ ਫੁੱਟਪਾਥ ਕਹਿੰਦੇ ਆ, ਉਹ ਹੈ। Second paragraph says there is a danger of the world getting liberty drunk in these days, like the old lady with the basket, and it is just as well to remind ourselves of what the rule of the road means. So ਇੱਥੇ ਉਹ ਦੋ ਗੱਲਾਂ ਕਹਿ ਰਹੇ ਨੇ ਕਿ ਸਾਨੂੰ ਖਤਰਾ ਆ ਕਿ ਲੋਕ ਆਜ਼ਾਦੀ ਦੇ ਨਸ਼ੇ ਵਿੱਚ ਨਾ ਆ ਜਾਣ। ਲਿਬਰਟੀ ਡਰੰਕ, ਜਿਸ ਤਰ੍ਹਾਂ ਲੋਕ ਸ਼ਰਾਬ ਦੇ ਨਸ਼ੇ 'ਚ ਆ ਕੇ ਗਲਤ ਕੰਮ ਕਰ ਲੈਂਦੇ ਨੇ, ਇਸ ਤਰ੍ਹਾਂ ਕਿਤੇ ਉਹ ਆਜ਼ਾਦੀ ਦੇ ਨਸ਼ੇ ਵਿੱਚ ਆ ਕੇ ਗਲਤ ਕੰਮ ਨਾ ਕਰਨ ਲੱਗ ਪੈਣ। ਇਸ ਲਈ ਉਹ ਦੂਸਰੀ ਗੱਲ ਇੱਥੇ ਇਹ ਕਰ ਰਹੇ ਆ, ਇਸ ਲਈ ਸਾਨੂੰ ਇਹ ਜ਼ਰੂਰੀ ਆ ਕਿ ਅਸੀਂ ਰੂਲ ਆਫ ਦਾ ਰੋਡ ਕੀ ਆ ਇਹ ਸਮਝ ਲਈਏ। ਰੂਲ ਆਫ ਦਾ ਰੋਡ ਦੇ ਮਤਲਬ ਕੀ ਨੇ, ਇਹ ਅੱਗੇ ਸਮਝਾਉਂਦੇ ਨੇ ਆਥਰ। ਸੋ ਕੀ ਹੈ ਰੂਲ ਆਫ ਦਾ ਰੋਡ? It means that in order that the liberties of all may be preserved, the liberties of everybody must be curtailed. ਇਸ ਲਾਈਨ ਨੂੰ ਹਾਈਲਾਈਟ ਕਰ ਲੈਣਾ ਚਾਹੀਦਾ ਜਾਂ ਇਸ ਲਾਈਨ ਨੂੰ ਅੰਡਰਲਾਈਨ ਕਰ ਲੈਣਾ ਚਾਹੀਦਾ। ਸਾਰੀ ਸਟੋਰੀ ਦਾ ਥੀਮ ਜਾਂ ਮੇਨ ਆਰਗੂਮੈਂਟ ਆਥਰ ਦਾ ਇਹੀ ਆ। ਮੈਂ ਇੱਕ ਵਾਰੀ ਰਿਪੀਟ ਕਰ ਦਿੰਦਾ। The rule of the road means that in order that the liberties of all may be preserved, that the liberty of all may be preserved, the liberties of everybody must be curtailed. ਇਹ ਗੱਲ ਇੱਕ ਪੈਰਾਡੌਕਸ ਵੀ ਹੈ ਔਰ ਇਹ ਮੇਨ ਆਰਗੂਮੈਂਟ ਵੀ ਹੈ। ਮਨੀਸ਼ਾ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਸੰਦੀਪ। ਕਰਟੇਲ ਦਾ ਮੀਨਿੰਗ ਹੁੰਦਾ ਕਿਸੇ ਚੀਜ਼ ਨੂੰ ਕੰਟੇਨ ਕਰਨਾ, ਕਿਸੇ ਚੀਜ਼ ਨੂੰ ਘੱਟ ਕਰਨਾ। ਔਸਰ ਕਹਿੰਦਾ ਆ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਆਜ਼ਾਦੀ ਮਿਲੇ, ਸਾਨੂੰ ਸਾਰਿਆਂ ਦੀ ਆਜ਼ਾਦੀ ਨੂੰ ਕੰਟਰੋਲ ਕਰਨਾ ਪਊਗਾ। ਇਸ ਗੱਲ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਇੱਥੇ ਪੈਰਾਡੌਕਸ ਹੈ। ਇੱਕ ਸਾਈਡ ਤੇ ਆਥਰ ਕਹਿ ਰਿਹਾ ਕਿ ਸਭ ਨੂੰ ਜੇਕਰ ਆਜ਼ਾਦੀ ਦੇਣੀ ਹੈ ਤਾਂ ਇਹ ਜ਼ਰੂਰੀ ਹੈ ਕਿ ਸਾਰਿਆਂ ਦੀ ਆਜ਼ਾਦੀ ਕੰਟਰੋਲ ਕੀਤੀ ਜਾਵੇ। ਪਰ ਇਹੀ ਮੇਨ ਆਰਗੂਮੈਂਟ ਹੈ ਆਥਰ ਦਾ। ਇਸ ਤਰ੍ਹਾਂ ਕਿਉਂ ਕਹਿੰਦਾ ਆਥਰ, ਆਪਾਂ ਅੱਗੇ ਪੜ੍ਹਦੇ ਹਾਂ। When the policemen say at Piccadilly Circus is a ਚੌਂਕ in UK। ਇੱਕ ਚੌਂਕ ਦੀ ਗੱਲ ਕਰਦੇ ਨੇ ਕਿ ਲੈਟਸ ਸੇ ਕਿ ਚੌਂਕ ਦੇ ਵਿੱਚ ਇੱਕ ਪੁਲਿਸਮੈਨ ਆ ਜਾਂਦਾ and he steps into the middle of the road and puts out his hand. He is the symbol not of tyranny but of liberty. ਜਦੋਂ ਇੱਕ ਪੁਲਿਸਮੈਨ ਇੱਕ ਚੌਂਕ ਦੇ ਵਿਚਕਾਰ ਆ ਕੇ ਆਪਣਾ ਹੱਥ ਖੜਾ ਕਰਕੇ ਟ੍ਰੈਫਿਕ ਰੋਕਦਾ ਆ ਤਾਂ ਉਹ ਟਿਰਨੀ ਦਾ ਸਿੰਬਲ ਨਹੀਂ ਹੁੰਦਾ, ਉਹ ਆਜ਼ਾਦੀ ਦਾ ਸਿੰਬਲ ਹੁੰਦਾ। ਟਿਰਨੀ ਹੁੰਦਾ ਤਾਨਾਸ਼ਾਹੀ ਔਰ ਪੈਰਾਡੌਕਸ ਹੁੰਦਾ
ਆਪਣੇ ਗੱਲ ਨੂੰ ਆਪੇ ਕੱਟਣਾ। ਗੁੱਡ ਮਾਰਨਿੰਗ ਗੁਰਸ਼ਰਨ। ਸਿਮਰਨ, ਪੈਰਾਡਾਕਸ ਹੁੰਦਾ ਆਪਣੀ ਗੱਲ ਨੂੰ ਆਪੇ ਕੱਟਣਾ। ਜਿਵੇਂ ਆਥਰ ਕਹਿ ਰਿਹਾ ਕਿ ਜੇਕਰ ਸਭ ਨੂੰ ਆਜ਼ਾਦੀ ਚਾਹੀਦੀ ਹੈ ਪੂਰੀ, ਤਾਂ ਸਭ ਦੀ ਆਜ਼ਾਦੀ ਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ। ਸੋ ਅਗੇਨ ਇੱਥੇ ਆਥਰ ਕਹਿ ਰਿਹਾ ਹੈ ਜਿਹੜੀ ਲਾਈਨ ਆ ਵੈਨ ਦ ਪੁਲਿਸਮੈਨ ਸਟੈਪਸ ਇਨ, ਉਹ ਟਿਰਨੀ ਦਾ ਸਿੰਬਲ ਨਹੀਂ ਹੁੰਦਾ। ਜਦੋਂ ਇੱਕ ਪੁਲਿਸ ਵਾਲਾ ਸਾਨੂੰ ਰੋਕਦਾ ਆ, you may not think so. You may, being in a hurry and seeing your motor car pulled up by this insolence of office, feel that your liberty has been outraged. ਤੁਹਾਨੂੰ ਲੱਗੇਗਾ ਕਿ ਸ਼ਾਇਦ ਇਹ ਪੁਲਿਸ ਵਾਲਾ ਕੌਣ ਹੁੰਦਾ ਤੁਹਾਨੂੰ ਰੋਕਣ ਵਾਲਾ। ਤੁਹਾਡੇ ਕੋਲ ਆਜ਼ਾਦੀ ਆ, ਤੁਸੀਂ ਆਜ਼ਾਦ ਦੇਸ਼ 'ਚ ਹੋ, ਤੁਸੀਂ ਜਿੱਧਰ ਮਰਜ਼ੀ ਗੱਡੀ ਚਲਾ ਸਕਦੇ ਹੋ, ਪਰ ਪੁਲਿਸ ਵਾਲਾ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਕੇ ਤੁਹਾਨੂੰ ਰੋਕ ਰਿਹਾ। ਇੱਦਾਂ ਹੋ ਸਕਦਾ ਤੁਸੀਂ ਸੋਚੋ, ਹਾਊ ਡੇਅਰ ਦਿਸ ਫੈਲੋ ਇੰਟਰਫੇਅਰ ਵਿਦ ਯੋਰ ਫ੍ਰੀ ਯੂਜ਼ ਆਫ ਦ ਪਬਲਿਕ ਹਾਈਵੇ। ਹੋ ਸਕਦਾ ਤੁਸੀਂ ਸੋਚੋ ਕਿ ਇਸ ਪੁਲਿਸ ਵਾਲੇ ਦੀ ਹਿੰਮਤ ਕਿੱਦਾਂ ਪਈ ਕਿ ਤੁਹਾਡੀ ਆਜ਼ਾਦੀ ਨੂੰ ਚੈਲੰਜ ਕਰ ਸਕੇ, ਇੱਕ ਸਰਕਾਰੀ ਹਾਈਵੇ ਦੇ ਉੱਤੇ ਤੁਹਾਨੂੰ ਰੋਕ ਕੇ। ਹੋ ਸਕਦਾ ਇੱਦਾਂ ਤੁਸੀਂ ਸੋਚੋ। then if you are a reasonable person, you will reflect that he did not incidentally interfere with you. He would interfere with no one, and the result would be that Piccadilly Circus would be a maelstrom that you would never cross at all. ਤੇ ਕਹਿੰਦੇ ਠੀਕ ਹੈ, ਤੁਸੀਂ ਪਹਿਲਾਂ ਹੋ ਸਕਦਾ ਇਸ ਤਰ੍ਹਾਂ ਸੋਚੋ ਕਿ ਇਹ ਤੁਹਾਡੀ ਆਜ਼ਾਦੀ ਨੂੰ ਖਤਮ ਕਰ ਰਿਹਾ, ਪਰ ਫਿਰ ਜੇ ਤੁਸੀਂ ਸੱਚਮੁੱਚ ਸੋਚੋਗੇ ਤਾਂ ਤੁਸੀਂ ਸੋਚੋਗੇ ਕਿ ਜੇਕਰ ਇਹ ਪੁਲਿਸ ਵਾਲਾ ਤੁਹਾਨੂੰ ਨਹੀਂ ਰੋਕੇਗਾ ਤਾਂ ਇਹ ਤਾਂ ਕਿਸੇ ਨੂੰ ਵੀ ਨਹੀਂ ਰੋਕੇਗਾ। ਔਰ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਜਾਂ ਚੌਕ ਦੇ ਵਿੱਚ ਜੇ ਟ੍ਰੈਫਿਕ ਨਹੀਂ ਰੁਕੂਗੀ, ਉੱਥੇ ਤਾਂ ਇੰਨੀ ਜ਼ਿਆਦਾ ਟ੍ਰੈਫਿਕ ਖਰਾਬ ਹੋ ਜੂਗੀ ਕਿ ਤੁਹਾਡੇ ਕੋਲੋਂ ਉੱਥੇ ਨਿਕਲਿਆ ਹੀ ਨਹੀਂ ਜਾ ਸਕਦਾ। ਜੋ ਹਾਲਾਤ ਸਾਡੀ ਅੱਜ ਦੀ ਟ੍ਰੈਫਿਕ ਦੇ ਨੇ, ਇਹ ਗੱਲ ਸਾਡਾ ਆਥਰ ਸਮਝਾ ਰਿਹਾ ਕਿ ਜਦੋਂ ਅਸੀਂ ਆਪ ਆਪਣੀ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰਾਂਗੇ ਤਾਂ ਫਿਰ ਬਾਕੀਆਂ ਦੀ ਟ੍ਰੈਫਿਕ ਵੀ ਕੰਟਰੋਲ ਨਹੀਂ ਹੋਊਗੀ। ਲਾਸਟ ਲਾਈਨ ਹੈ ਕਿ ਯੂ ਹੈਵ ਸਬਮਿਟਡ ਟੂ a curtailment of private liberty in order that you may enjoy a social order which makes your liberty a reality. ਤਾਂ ਆਥਰ ਕਹਿੰਦਾ ਕਿ ਜਦੋਂ ਤੁਸੀਂ ਪੁਲਿਸ ਵਾਲੇ ਦੇ ਕਹਿਣ 'ਤੇ ਰੁਕ ਜਾਂਦੇ ਹੋ, ਜੋ ਤੁਸੀਂ ਟ੍ਰੈਫਿਕ 'ਚ ਪੁਲਿਸ ਵਾਲੇ ਦੇ ਕਹਿਣ 'ਤੇ ਰੁਕ ਜਾਂਦੇ ਹੋ, ਤਾਂ ਤੁਸੀਂ ਆਪਣੀ ਪ੍ਰਾਈਵੇਟ ਲਿਬਰਟੀ, ਜੋ ਤੁਹਾਡੀ ਇੰਡੀਵਿਜੂਅਲ ਦੀ ਆਜ਼ਾਦੀ ਆ, ਉਸ ਨੂੰ ਤੁਸੀਂ ਸੈਕਰੀਫਾਈਸ ਕਰ ਦਿੰਦੇ ਹੋ ਤਾਂ ਕਿ ਇੱਕ ਸਮਾਜ ਦੇ ਵਿੱਚ ਇੱਕ ਸਿਸਟਮ ਬਣਿਆ ਰਹੇ, ਉਹ ਸਿਸਟਮ ਜਿਹਦੇ ਵਿੱਚ ਤੁਹਾਨੂੰ ਪਰਸਨਲ ਲਿਬਰਟੀ ਮਿਲੇ। Next paragraph है कि liberty is not a personal affair only, but a social contract. It is an accommodation of interests in matters which do not touch anybody else's liberty, of course. I may be as free as I like. If I choose to go down the Strand in a dressing gown and long hair and barefoot, who shall raise an objection? You have liberty to laugh at me, but I have liberty to be indifferent to you. And if I have a fancy for dyeing my hair or waxing my mustache or wearing a tall hat, a frock coat and sandals, or going to bed late or getting up early, I shall follow my fancy and ask no man's permission. ਇੱਥੇ ਆਥਰ ਇਹ ਕਹਿੰਦੇ ਆ ਕਿ ਸਾਡੀ ਪਰਸਨਲ ਫਰੀਡਮ ਜਿਹੜੀ ਆ ਉਹ ਸਿਰਫ ਪਰਸਨਲ ਡਿਸੀਜਨ ਨਹੀਂ ਆ, ਇੱਕ ਸਮਾਜ ਦੇ ਨਾਲ ਇੱਕ ਕੌਂਟਰੈਕਟ ਹੈ ਜਿਹਦੇ ਵਿੱਚ ਅਸੀਂ ਸਾਰੇ ਇੱਕ ਦੂਸਰੇ ਨਾਲ ਡਿਸਾਈਡ ਕਰਦੇ ਹਾਂ ਕਿ ਮੇਰੇ ਇੰਟਰਸਟਸ ਆ ਨੇ, ਤੁਹਾਡੇ ਇੰਟਰਸਟਸ ਆ ਨੇ, ਔਰ ਆਪਾਂ ਕਿਵੇਂ ਇੱਕ ਦੂਸਰੇ ਦੇ ਇੰਟਰਸਟਸ ਨੂੰ ਅੱਗੇ ਫਰਦਰ ਕਰਨਾ। ਪਰ ਜੇਕਰ ਮੇਰੀ ਆਜ਼ਾਦੀ ਜਾਂ ਮੇਰਾ ਕੰਮ ਕਿਸੇ ਹੋਰ ਨਾਲ ਇੰਟਰਫੇਅਰ ਨਹੀਂ ਕਰਦਾ ਤਾਂ ਮੈਂ ਸੰਪੂਰਨ ਤੌਰ 'ਤੇ ਆਜ਼ਾਦ ਹਾਂ। ਜਿਸ ਤਰ੍ਹਾਂ ਮੈਂ ਕਿੰਨੇ ਵਜੇ ਸੌਣਾ, ਕਿੰਨੇ ਵਜੇ ਉੱਠਾਂ, ਮੈਂ ਕੀ ਪਾਵਾਂ, ਮੈਂ ਆਪਣੀਆਂ ਮੁੱਛਾਂ ਕਿੱਦਾਂ ਦੀਆਂ ਰੱਖਾਂ, ਮੈਂ ਵਾਲ ਕਿੱਦਾਂ ਦੇ ਰੱਖਾਂ, ਕੱਪੜੇ ਕਿਹੋ ਜਿਹੇ ਪਾਵਾਂ, ਇਸ ਗੱਲ ਦਾ ਸਮਾਜ ਨੂੰ ਕੋਈ ਲੈਣ ਦੇਣ ਨਹੀਂ। ਇੱਥੇ ਮੈਨੂੰ ਪੂਰੀ ਆਜ਼ਾਦੀ ਹੈ ਔਰ ਇਸ ਵਾਸਤੇ ਮੈਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ। ਅਗਲਾ, ਸਿਮਰਨ, ਅਸੀਂ ਉਸ ਪੁਲਿਸ ਵਾਲੇ ਨੂੰ ਗਲਤ ਨਹੀਂ ਕਹਿ ਸਕਦੇ, ਬਿਲਕੁਲ ਨਹੀਂ ਕਹਿ ਸਕਦੇ।
Rohit, insolence, power. ਜਸਪ੍ਰੀਤ, ਪਿਕਾਡਿਲੀ ਸਰਕਸ ਇੱਕ ਜਗ੍ਹਾ ਦਾ ਨਾਮ ਹੈ। ਰੁਪਿੰਦਰ, ਰੀਜ਼ਨੇਬਲ ਪਰਸਨ। ਰੀਜ਼ਨੇਬਲ ਦੇ ਵਿੱਚ ਇੱਕ ਵਰਡ ਹੈ ਰੀਜ਼ਨ, ਔਰ ਰੀਜ਼ਨ ਹੁੰਦਾ ਹੈ ਸੋਚਣਾ। ਰੀਜ਼ਨੇਬਲ ਪਰਸਨ ਮੀਨਿੰਗ ਜੋ ਬੰਦਾ ਸੋਚਦਾ ਹੈ, ਸਮਝਦਾਰ ਵਿਅਕਤੀ। ਸਿਮਰਨ, ਐਗਜ਼ੈਕਟਲੀ ਉਹ ਟ੍ਰੈਫਿਕ ਘਟਾਉਣ ਦੀ ਕੋਸ਼ਿਸ਼ ਕਰ ਰਿਹਾ। ਪਰ ਇਹੀ ਗੱਲ ਆਥਰ ਕਹਿ ਰਿਹਾ ਕਿ ਉਹ ਤਾਂ ਟ੍ਰੈਫਿਕ ਘਟਾਉਣ ਦੀ ਕੋਸ਼ਿਸ਼ ਕਰ ਰਿਹਾ, ਫਿਰ ਕੋਈ ਜਾਣਾ ਇਹ ਕਿਉਂ ਸੋਚੇ ਕਿ ਉਹ ਤੁਹਾਡੀ ਆਜ਼ਾਦੀ ਨੂੰ ਖਤਮ ਕਰ ਰਿਹਾ। ਇਹੀ ਗੱਲ ਆਥਰ ਕਹਿਣਾ ਚਾਹੁੰਦਾ ਜੋ ਤੁਸੀਂ ਕਹਿ ਰਹੇ ਹੋ। ਪੇਜ ਨੰਬਰ 111 ਤੇ ਲਾਸਟ ਪੈਰਾਗ੍ਰਾਫ ਵਿੱਚ ਆਥਰ ਕਹਿੰਦਾ ਹੈ ਕਿ in all these and a thousand other details you and I please ourselves and ask no one's leave। ਤੇ ਕਹਿੰਦਾ ਇਹੋ ਜਿਹੇ ਜਿੰਨੇ ਵੀ ਮੈਟਰਸ ਨੇ, ਅਸੀਂ ਕੀ ਪਾਉਣਾ, ਕਦੋਂ ਉੱਠਣਾ, ਕਦੋਂ ਸੌਣਾ, ਇਹਦੇ ਵਿੱਚ ਅਸੀਂ ਆਪਣੀ ਖੁਸ਼ੀ ਦੀ ਕੰਮ ਕਰਦੇ ਹਾਂ। ਪਲੀਜ਼ ਦਾ ਮੀਨਿੰਗ ਇੱਥੇ ਖੁਸ਼ ਕਰਨਾ ਆਪਣੇ ਆਪ ਨੂੰ, ਤੇ ਅਸੀਂ ਕਿਸੇ ਦੀ ਪਰਮਿਸ਼ਨ ਨਹੀਂ ਲੈਂਦੇ। We have a whole kingdom in which we rule alone, can do what we choose, be wise or ridiculous, harsh or easy, conventional or odd। ਹਰ ਕਿਸੇ ਦੇ ਕੋਲ ਆਪਣਾ ਆਪਣਾ ਇੱਕ ਕਿੰਗਡਮ ਆ, ਆਪਣਾ ਆਪਣਾ ਇੱਕ ਰਾਜ ਆ, ਜਿਸ ਦੇ ਵਿੱਚ ਉਹ ਡਿਸਾਈਡ ਕਰ ਸਕਦਾ ਉਹਨੇ ਕਿੱਦਾਂ ਦੀ ਲਾਈਫ ਜੀਣੀ ਆ, ਉਹਨੇ ਸਿਆਣਾ ਬਣਨਾ ਆ ਕਿ ਮੂਰਖ ਬਣਨਾ ਆ, ਉਹਨੇ ਕਿਸ ਤਰ੍ਹਾਂ ਦੇ ਕੱਪੜੇ ਪਾਉਣੇ ਨੇ, ਉਸਨੇ ਕੀ ਕਰਨਾ ਆ, ਉਹਨੇ ਲੋਕਾਂ ਦੇ ਵਰਗੇ ਬਣਨਾ ਕਿ ਲੋਕਾਂ ਤੋਂ ਵੱਖਰੇ ਬਣਨਾ। ਕਨਵੈਨਸ਼ਨਲ ਮੀਨਸ ਆਮ ਲੋਕਾਂ ਵਰਗਾ, odd means different। But directly we step out of the kingdom, that kingdom, our personal liberty of action becomes qualified by other people's liberty। ਪਰ ਜਦੋਂ ਅਸੀਂ ਆਪਣੇ ਉਸ ਕਿੰਗਡਮ ਤੋਂ, ਆਪਣੇ ਪਰਸਨਲ ਸਫੀਅਰ ਚੋਂ ਬਾਹਰ ਨਿਕਲਦੇ ਹਾਂ, ਸਾਡੀ ਆਜ਼ਾਦੀ ਦੂਸਰਿਆਂ ਨੂੰ ਡਿਪੈਂਡ ਕਰਨ, ਦੂਸਰਿਆਂ ਦੇ ਉੱਤੇ ਵੀ ਡਿਪੈਂਡ ਕਰਦੀ ਆ। I might like to practice on the guitar from midnight till 3 in the morning. If I went on the top of a hill to do it, I could please myself. But if I do it out in the streets, the neighbors will remind me that my liberty to play on a guitar must not interfere with their liberty to sleep in quiet। So ਇੱਥੇ ਉਹ ਐਗਜ਼ਾਮਪਲ ਦੇ ਰਿਹਾ ਹੈ। ਐਗਜ਼ਾਮਪਲ ਇਹ ਦੇ ਰਿਹਾ ਕਿ ਲਿਬਰਟੀਜ਼ ਇੱਕ ਦੂਸਰੇ ਦੀਆਂ ਲਿਬਰਟੀਜ਼ ਕਿਵੇਂ ਇੰਟਰਫੇਅਰ ਕਰਦੀਆਂ ਨੇ। ਜਿਵੇਂ ਕਿ ਆਥਰ ਕਹਿੰਦਾ ਕਿ ਮੈਨੂੰ ਹੋ ਸਕਦਾ ਚੰਗਾ ਲੱਗਦਾ ਵੇ ਰਾਤੀ 12 ਵਜੇ ਤੋਂ ਸਵੇਰੇ 3 ਵਜੇ ਤੱਕ ਗਿਟਾਰ ਵਜਾਉਣੀ, ਔਰ ਇਹ ਗੱਲ ਜੇ ਮੈਂ ਕਿਸੇ ਦੂਰ ਪਹਾੜੀ ਤੇ ਜਾ ਕੇ ਉੱਥੇ ਗਿਟਾਰ ਵਜਾਵਾਂ ਤਾਂ ਕੋਈ ਗੱਲ ਨਹੀਂ। ਪਰ ਜੇ ਮੈਂ ਗਲੀਆਂ ਦੇ ਵਿੱਚ ਗਿਟਾਰ ਵਜਾਉਂਦਾ ਰਵਾਂ ਰਾਤ ਉੱਚੀ ਉੱਚੀ, ਤਾਂ ਬਾਕੀ ਲੋਕ ਮੇਰੇ ਜੋ ਆਂਢੀ ਗੁਆਂਢੀ ਨੇ ਉਹ ਮੈਨੂੰ ਦੱਸਣਗੇ ਕਿ ਭਾਈ ਤੇਰੇ ਕੋਲ ਗਿਟਾਰ ਵਜਾਉਣ ਦੀ ਆਜ਼ਾਦੀ ਤਾਂ ਹੈ, ਪਰ ਸਾਡੇ ਕੋਲ ਵੀ ਸ਼ਾਂਤੀ ਵਿੱਚ ਸੌਣ ਦੀ ਆਜ਼ਾਦੀ ਹੈ। ਸੋ ਤੇਰੀ ਗਿਟਾਰ ਵਜਾਉਣ ਦੀ ਆਜ਼ਾਦੀ ਸਾਡੀ ਸ਼ਾਂਤੀ ਵਿੱਚ ਸੌਣ ਦੀ ਆਜ਼ਾਦੀ ਨੂੰ ਇੰਟਰਫੇਅਰ ਨਾ ਕਰੇ। ਰੁਪਿੰਦਰ, ਰਿਡਿਕੂਲਸ ਦਾ ਮੀਨਿੰਗ ਇੱਥੇ ਆਥਰ ਨੇ ਫੂਲਿਸ਼ ਵਰਤਿਆ ਹੋਇਆ, ਵਾਈਜ਼ ਦਾ ਆਪੋਜ਼ਿਟ, ਐਂਡ ਲਿਬਰਟੀ ਆਜ਼ਾਦੀ। Okay, and the next line is there are a lot of people in the world and I have to accommodate my liberty to their liberties। ਦੁਨੀਆ ਵਿੱਚ ਬਹੁਤ ਸਾਰੇ ਲੋਕ ਨੇ ਔਰ ਮੇਰੀ ਆਜ਼ਾਦੀ ਮੈਨੂੰ ਦੇਖਣਾ ਪਊਗਾ ਕਿਤੇ ਉਹਨਾਂ ਦੀ ਆਜ਼ਾਦੀ ਨੂੰ ਖਰਾਬ ਨਾ ਕਰੇ। We are all liable to forget this and unfortunately are much more conscious of the imperfections of others in this respect than of our own। ਪਰ ਸਾਡੀ ਫਿਤਰਤ ਐਸੀ ਆ ਕਿ ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਕਿ ਮੇਰੀ ਆਜ਼ਾਦੀ ਦੂਸਰਿਆਂ ਦੀ ਆਜ਼ਾਦੀ ਨੂੰ ਇੰਟਰਫੇਅਰ ਨਾ ਕਰੇ, ਔਰ ਸਾਨੂੰ ਦੂਸਰਿਆਂ ਦੀਆਂ ਇੰਪਰਫੈਕਸ਼ਨਸ, ਦੂਸਰਿਆਂ ਦੀਆਂ ਕਮੀਆਂ ਜ਼ਿਆਦਾ ਯਾਦ ਰਹਿੰਦੀਆਂ ਨੇ ਸਾਡੀਆਂ ਆਪਣੇ ਨਾਲੋਂ। ਇਹ ਇੱਕ ਬਦਕਿਸਮਤੀ ਹੈ, ਇਸ ਤਰ੍ਹਾਂ ਆਥਰ ਕਹਿੰਦਾ। ਪੇਜ ਨੰਬਰ 112। ਇੱਥੋਂ ਤੱਕ if anybody has any questions please send in live chat, then we will go to the next page।
Okay, so liable. Liable the meaning है responsible और accommodate the meaning है ਗੁਰਸ਼ਰਨ ਮੈਂ ਇਹ ਕਹਿ ਰਿਹਾ ਕਿ ਜੇਕਰ ਤੁਹਾਨੂੰ ਫਸਟ 2 ਪੇजेस ਦੇ ਵਿੱਚ ਕੋਈ ਵੀ ਕੁਐਸਚਨ ਹੈ ਤਾਂ ਲਾਈਵ ਚੈਟ ਵਿੱਚ ਭੇਜ ਦਿਓ। ਰੋਹਿਤ ਐਂਡ ਜਸਪ੍ਰੀਤ ਅਕੋਮੋਡੇਟ ਦੇ ਦੋ ਮੀਨਿੰਗ ਨੇ। ਪਹਿਲਾ ਅਕੋਮੋਡੇਟ ਦਾ ਮੀਨਿੰਗ ਹੁੰਦਾ ਕਿ ਕਿਸੇ ਫਿਜ਼ੀਕਲ ਸਪੇਸ ਦੇ ਵਿੱਚ ਜਿਵੇਂ ਕੋਈ ਰੂਮ ਆ ਜਾਂ ਕੋਈ ਹਾਲ ਆ ਉੱਥੇ ਤੁਸੀਂ ਕਿਸੇ ਨੂੰ ਬਿਠਾਉਣਾ ਹੋਵੇ ਉਸ ਨੂੰ ਜਗ੍ਹਾ ਦੇਣੀ ਹੋਵੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਇਸ ਪਰਸਨ ਨੂੰ ਇੱਥੇ ਅਕੋਮੋਡੇਟ ਕਰ ਲਓ। ਪਰ ਇੱਥੇ ਅਕੋਮੋਡੇਟ ਦਾ ਮੀਨਿੰਗ ਹੈ ਦੂਸਰਿਆਂ ਦੇ ਵਾਂਗੂ ਢਲਣਾ, ਅਡਾਪਟ ਕਰਨਾ। ਸੋ ਸਾਡੀ ਆਜ਼ਾਦੀ ਨੂੰ ਦੂਸਰਿਆਂ ਦੀ ਆਜ਼ਾਦੀ ਦੇ ਮੁਤਾਬਿਕ ਢਲਣਾ ਪੈਂਦਾ। ਓਕੇ ਮਨੀਸ਼ਾ, alright, we will go to next page now. ਪੈਰਲ, ਪੈਰਲ ਹੁੰਦਾ ਖਤਰਾ ਜਾਂ ਕਿਸੇ ਚੀਜ਼ ਦਾ ਨਸ਼ਟ ਹੋ ਜਾਣਾ ਵੀ ਉਸ ਦਾ ਪੈਰਲ ਹੁੰਦਾ। ਪਰ ਇੱਥੇ ਸਟੋਰੀ ਹੈ, ਸਟੋਰੀ ਦੇ ਵਿੱਚ ਮੀਨਿੰਗ ਹੈ ਖਤਰਾ। ਓਕੇ, ਇੱਥੇ ਹੁਣ ਐਗਜ਼ਾਮਪਲ ਦੇ ਰਿਹਾ ਪੇਜ ਨੰਬਰ 112 ਦੇ ਵਿੱਚ ਆਥਰ ਕਹਿੰਦਾ ਕਿ I got into a railway carriage at a country station the other morning and settled down for what the schoolboys would call an hour's swat at a blue book. I was not reading it for pleasure. The truth is that I never do read blue books for pleasure. I read them as lawyers reads a brief for the very humble purpose of turning an honest penny out of them. Now, if you are reading a book for pleasure, it doesn't matter what is going on around you. I think I could enjoy a really good novel even in the midst of an earthquake. But when you are reading a thing as a task, you need reasonable quiet, and that is what I didn't get. For at the next station, in came a couple of men, one of whom talked to his friend for the rest of the journey in loud and pompous voice on any and every subject under the sun. Tyranny ਦਾ ਮੀਨਿੰਗ ਹੁੰਦਾ ਤਾਨਾਸ਼ਾਹੀ। ਸੋ ਇਹ ਦੋ ਪੈਰਾਗ੍ਰਾਫ ਨੇ 112 ਪੇਜ ਤੇ। ਇਸ ਦੇ ਵਿੱਚ ਆਥਰ ਕਹਿੰਦਾ ਹੈ ਕਿ ਇੱਕ ਵਾਰ ਮੈਂ ਇੱਕ ਪੇਂਡੂ ਰੇਲਵੇ ਸਟੇਸ਼ਨ ਤੋਂ, ਕੰਟਰੀ ਸਟੇਸ਼ਨ ਤੋਂ ਸਵੇਰੇ ਸਵੇਰੇ ਟ੍ਰੇਨ 'ਚ ਬੈਠ ਗਿਆ ਔਰ ਮੈਂ ਆਪਣੇ ਕੰਮ ਦੇ ਵਾਸਤੇ ਕਿਤਾਬ ਪੜ੍ਹਨ ਲੱਗ ਪਿਆ। ਇਹ ਕੋਈ ਸਟੋਰੀ ਜਾਂ ਮੈਂ ਨਾਵਲ ਨਹੀਂ ਪੜ੍ਹ ਰਿਹਾ ਸੀਗਾ, ਇਹ ਮੇਰੇ ਲਈ ਇੰਨਾ ਜ਼ਰੂਰੀ ਸੀ ਜਿਵੇਂ ਇੱਕ ਲਾਇਰ ਕੋਈ ਲਾਅ ਦੀ ਕਿਤਾਬ ਪੜ੍ਹ ਰਿਹਾ ਹੋਵੇ। ਔਰ ਮੇਰੇ ਵਾਸਤੇ ਇਹ ਪੜ੍ਹਨਾ ਬੜਾ ਔਖਾ ਸੀਗਾ। ਜੇ ਤੇ ਮੈਂ ਕੋਈ ਸਟੋਰੀ ਚੁਟਕਲਾ ਪੜ੍ਹ ਰਿਹਾ ਹੁੰਦਾ ਤੇ ਮੇਰੇ ਆਲੇ ਦੁਆਲੇ ਜੋ ਮਰਜ਼ੀ ਹੁੰਦਾ ਰਹੇ, ਕੋਈ ਏਡੀ ਗੱਲ ਨਹੀਂ ਸੀ। ਪਰ ਮੈਂ ਇੱਕ ਜ਼ਰੂਰੀ ਚੀਜ਼ ਪੜ੍ਹ ਰਿਹਾ ਔਰ ਮੈਂ ਨਹੀਂ ਪੜ੍ਹ ਪਾਇਆ ਕਿਉਂਕਿ ਮੈਨੂੰ ਸ਼ਾਂਤੀ ਨਹੀਂ ਮਿਲੀ। ਉਹ ਇਸ ਲਈ ਨਹੀਂ ਮਿਲੀ ਕਿਉਂਕਿ ਅਗਲੇ ਸਟੇਸ਼ਨ 'ਤੇ ਦੋ ਜਾਣੇ ਜਾਂ ਕੁਝ ਜਾਣੇ ਮੇਰੀ ਟ੍ਰੇਨ ਦੇ ਵਿੱਚ ਆ ਗਏ। ਉਹਨਾਂ ਵਿੱਚੋਂ ਇੱਕ ਜਾਣਾ ਆਪਣੇ ਫਰੈਂਡ ਨਾਲ ਬਹੁਤ ਉੱਚੀ ਤੇ ਐਸੀ ਆਵਾਜ਼ ਵਿੱਚ ਗੱਲ ਕਰ ਰਿਹਾ ਸੀ ਹਰ ਸਬਜੈਕਟ ਦੇ ਬਾਰੇ, ਹਰ ਵਿਸ਼ੇ ਦੇ ਉੱਤੇ, ਕਿ ਜਿਵੇਂ ਉਸਨੂੰ ਸਾਰਾ ਕੁਝ ਪਤਾ ਹੁੰਦਾ। If I had asked him to be good enough to talk in a lower tone, I dare say he would have thought I was a very rude fellow. It did not occur to him that anybody could have anything better to do than to listen to him, and I have no doubt he left the carriage convinced that everybody in it had, thanks to him, had a very illuminating journey and would carry away a pleasing impression of his great knowledge. He was obviously a well intentioned person. The thing that was wrong with him was that he had not the social sense. He was not a clubbable man. ਤੇ ਕਹਿੰਦਾ ਕਿ ਮੈਨੂੰ ਲੱਗਦਾ ਜੇਕਰ ਮੈਂ ਉਸਨੂੰ ਜਾ ਕੇ ਕਿਹਾ ਹੁੰਦਾ ਕਿ ਭਾਈ ਸਾਹਿਬ ਥੋੜ੍ਹਾ ਹੌਲੀ ਗੱਲ ਕਰ ਲਓ ਤਾਂ ਸ਼ਾਇਦ ਉਹ ਮੈਨੂੰ ਕਹਿੰਦਾ ਕਿ ਕਿਸ ਤਰ੍ਹਾਂ ਦਾ ਰੂਡ ਪੈਸੇਂਜਰ ਹੈ। ਔਰ ਪਰ ਉਹਦੇ ਮਨ ਵਿੱਚ ਇਹ ਗੱਲ ਨਹੀਂ ਆਈ ਕਿ ਸ਼ਾਇਦ ਲੋਕਾਂ ਕੋਲ ਉਸ ਤੋਂ ਬੈਟਰ ਵੀ ਕੁਝ ਨਾ ਕੁਝ
ਕਰਨ ਲਈ ਹੋਊਗਾ ਕਿ ਉਸ ਦੀਆਂ ਗੱਲਾਂ ਸੁਣਨ ਤੋਂ ਬੈਟਰ ਵੀ। ਅਗਲੀਆਂ ਲਾਈਨਸ ਦੇ ਵਿੱਚ ਪੋਇਟ ਆਥਰ ਸੈਰਕੈਜ਼ਮ ਯੂਜ਼ ਕਰਦਾ ਹੈ। ਇਟ ਇਜ਼ ਅ ਲਿਟਰੇਰੀ ਡਿਵਾਈਸ ਕਾਲਡ ਸੈਰਕੈਜ਼ਮ। ਸੈਰਕੈਜ਼ਮ ਦੇ ਵਿੱਚ ਹੁੰਦਾ ਆ ਕਿਸੇ ਨੂੰ ਮਜ਼ਾਕ ਦੇ ਵਿੱਚ ਗੱਲ ਕਰਨੀ, ਜਿਹਨੂੰ ਅਸੀਂ ਪੰਜਾਬੀ ਵਿੱਚ ਇਹ ਵੀ ਕਹਿ ਦਿੰਦੇ ਆ ਕਿ ਗੱਲ ਲਗਾ ਕੇ ਕਰਨੀ, ਔਰ ਉਸਨੇ ਹਾਸਾ ਪਾਉਣਾ ਔਰ ਕੁਛ ਨਾ ਕੁਛ ਆਪੋਜ਼ਿਟ ਮੀਨਿੰਗ ਉਸਦਾ ਕੋਈ ਦੇਣਾ। ਫੋਰ ਐਗਜ਼ਾਮਪਲ ਇਹਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਸ਼ੋਰ ਹਾਂ ਕਿ ਲੋਕ ਸਾਰਿਆਂ ਦੇ ਵਾਸਤੇ ਉਹਦੀ ਇਹ ਜਰਨੀ, ਜਿੰਨੇ ਵੀ ਲੋਕ ਟ੍ਰੇਨ ਵਿੱਚ ਸੀਗੇ ਸਾਰਿਆਂ ਲਈ ਇਹ ਜਰਨੀ ਬਹੁਤ ਇਨਲਾਈਟਨਿੰਗ ਰਹੀ ਹੈ, ਕਿਉਂਕਿ ਉਹਨਾਂ ਨੇ ਬਹੁਤ ਕੁਝ ਸਿੱਖਿਆ ਹੋਊਗਾ, ਕਿਉਂਕਿ ਬੰਦੇ ਕੋਲ ਨੌਲੇਜ ਬਹੁਤ ਜ਼ਿਆਦਾ ਸੀ। ਪਰ ਫਿਰ ਅਗੇਨ ਉਹ ਕਹਿੰਦਾ ਆ ਕਿ ਜੋ ਇਸ ਬੰਦੇ ਦੇ ਵਿੱਚ ਮਾੜੀ ਗੱਲ ਸੀਗੀ ਉਹ ਇਹ ਸੀਗੀ ਕਿ ਉਹਨੂੰ ਕੋਈ ਸੋਸ਼ਲ ਸੈਂਸ ਨਹੀਂ ਸੀ ਕਿ ਸਮਾਜ ਦੇ ਵਿੱਚ ਕਿਵੇਂ ਵਿਚਰੀਦਾ। ਉਹ ਇੱਕ ਕਲੱਬੇਬਲ ਮੈਨ ਨਹੀਂ ਸੀਗਾ। ਕਲੱਬੇਬਲ ਦਾ ਮੀਨਿੰਗ ਇੱਥੇ ਹੈ ਕਿ ਉਹ ਕਿਸੇ ਤੁਸੀਂ ਉਸਨੂੰ ਆਪਣੇ ਘਰ ਨਹੀਂ ਬੁਲਾਉਣਾ ਚਾਹੋਗੇ, ਉਹਦੇ ਨਾਲ ਕਿਤੇ ਪਾਰਟੀ ਤੇ ਨਹੀਂ ਜਾਣਾ ਚਾਹੋਗੇ, ਐਟਸੈਟਰਾ। ਰੀਜ਼ਨੇਬਲ consideration for the rights or feelings of others is the foundation of social conduct। ਉਸ ਦੇ ਵਿੱਚ ਸੋਸ਼ਲ ਸੈਂਸ ਨਹੀਂ ਸੀ, ਔਰ ਸੋਸ਼ਲ ਸੈਂਸ ਕੀ ਆ ਔਰ ਸਮਾਜ ਦੇ ਵਿੱਚ ਕਿਸ ਤਰ੍ਹਾਂ ਡੀਲ ਕਰਨਾ ਆ, ਇਹ ਸਾਰੀ ਗੱਲ 112 ਦੇ ਪੇਜ ਦੇ ਸੈਕਿੰਡ ਲਾਸਟ ਸਟੈਂਜ਼ਾ ਵਿੱਚ ਹੈ। ਇੱਕੋ ਹੀ ਸੈਂਟੈਂਸ ਹੈ, ਇਸ ਨੂੰ ਵੀ ਹਾਈਲਾਈਟ ਜਾਂ ਅੰਡਰਲਾਈਨ ਕਰ ਲੈਣਾ ਚਾਹੀਦਾ। A reasonable consideration for the rights or feelings of others is the foundation of social conduct। ਕਿ ਜੇਕਰ ਤੁਸੀਂ ਸਮਾਜ ਦੇ ਵਿੱਚ ਚੰਗਾ ਬਿਹੇਵ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਦੂਸਰਿਆਂ ਦੇ ਅਧਿਕਾਰਾਂ ਬਾਰੇ ਔਰ ਦੂਜਿਆਂ ਦੀਆਂ ਫੀਲਿੰਗਸ ਨੂੰ ਸਮਝ ਸਕੋ। ਜਦੋਂ ਅਸੀਂ ਦੂਸਰਿਆਂ ਦੀ ਫੀਲਿੰਗਸ ਨੂੰ ਸਮਝ ਸਕਦੇ ਹਾਂ, ਉਸ ਨੂੰ ਕਿਹਾ ਜਾਂਦਾ ਐਮਪਥੀ। ਓਕੇ, ਐਂਡ ਅਗੇਨ 112 ਦੇ ਵਿੱਚ ਆਥਰ ਫਿਰ ਗਿਟਾਰ ਵਾਲੀ ਐਗਜ਼ਾਮਪਲ ਦੀ ਗੱਲ ਕਰਦਾ। ਕਹਿੰਦਾ ਕਿ let us take the guitar as an illustration again। A man who wants to learn to play on it is entitled to learn it in his own house, even though he is a nuisance to his neighbors, but it is his business to make the nuisance as slight as possible। ਜੋ ਇਨਸਾਨ ਗਿਟਾਰ ਸਿੱਖਣਾ ਚਾਹੁੰਦਾ ਆ ਉਸਦੇ ਕੋਲ ਸਾਰੇ ਹੱਕ ਨੇ, ਉਹ ਐਂਟਾਈਟਲਡ ਆ, ਉਸਦੇ ਕੋਲ ਹੱਕ ਹੈ ਗਿਟਾਰ ਸਿੱਖਣ ਦਾ, ਪਰ ਉਹ ਆਪਣੇ ਨੇਬਰਸ ਦੇ ਵਾਸਤੇ ਡਿਸਟਰਬੈਂਸ ਕ੍ਰੀਏਟ ਕਰ ਰਿਹਾ ਹੋਵੇਗਾ। ਨੋਇਸਾਂਸ ਮੀਨਸ ਡਿਸਟਰਬੈਂਸ। ਪਰ ਇਹ ਹੁਣ ਉਸਦੀ ਜ਼ਿੰਮੇਵਾਰੀ ਬਣਦੀ ਆ, ਉਸਦੀ ਡਿਊਟੀ ਬਣਦੀ ਆ ਕਿ ਉਹ ਇਹ ਡਿਸਟਰਬੈਂਸ ਨੂੰ ਘੱਟ ਤੋਂ ਘੱਟ ਕਰੇ। ਜਿਸ ਤਰ੍ਹਾਂ 10th ਕਲਾਸ ਨੇ ਆਪਣੀ ਸਿਵਿਕਸ ਵਿੱਚ ਸਿੱਖਿਆ ਕਿ ਫੰਡਾਮੈਂਟਲ ਰਾਈਟਸ ਲੈਣ ਲਈ ਫੰਡਾਮੈਂਟਲ ਡਿਊਟੀਜ਼ ਜ਼ਰੂਰੀ ਨੇ, ਉਸ ਤਰ੍ਹਾਂ ਦੀ ਗੱਲ ਇੱਥੇ ਚੱਲ ਰਹੀ ਹੈ। ਆਥਰ ਕਹਿੰਦਾ he must practice in the attic and shut the window। He has no right to sit in his front room, open the window and blow his nose into neighbors' ears with the maximum of violence। ਜੇ ਤੁਸੀਂ ਰਿਆਜ਼ ਕਰਨਾ ਗਿਟਾਰ ਦਾ ਤਾਂ ਕਿਸੇ ਸ਼ਾਂਤ ਜਗ੍ਹਾ ਤੇ ਜਾ ਕੇ ਕਰੋ, ਇਹ ਨਹੀਂ ਕਿ ਬੂਹੇ ਬਾਰੀਆਂ ਖੋਲ ਕੇ ਆਪਣੇ ਗਵਾਂਢੀਆਂ ਨੂੰ ਤੰਗ ਕਰੋ। ਜੇ ਤੁਸੀਂ ਇਦਾਂ ਕਰਦੇ ਹੋ, you are interfering with the liberties of your neighbors if you don't do what you can to limit the noise to your own household। ਤੁਸੀਂ ਉਹਨਾਂ ਦੀ ਆਜ਼ਾਦੀ ਦੇ ਨਾਲ ਇੰਟਰਫੇਅਰ ਕਰ ਰਹੇ ਹੋ। Your neighbors may prefer to have their Sunday afternoon undisturbed, and it is as great an impertinence for you to willfully trespass on their peace as it would be to go unasked into their gardens and trample on their flower beds। ਤੇ ਕਹਿੰਦੇ ਹੋ ਸਕਦਾ ਉਹ ਤਾਂ ਇੱਕ ਸ਼ਾਂਤ ਸੰਡੇ ਆਫਟਰਨੂਨ ਚਾਹੁੰਦੇ ਹੋਣ ਤੇ ਤੁਸੀਂ ਗਿਟਾਰ ਵਜਾ ਕੇ ਉਹਨਾਂ ਨੂੰ ਤੰਗ ਕਰੀ ਜਾਓ, ਇਹ ਤੁਹਾਡੇ ਲਈ ਓਨੀ ਹੀ ਮਾੜੀ ਗੱਲ ਆ। ਤੁਸੀਂ ਉਹਨਾਂ ਦੀ ਸ਼ਾਂਤੀ ਨੂੰ ਓਨਾ ਹੀ ਜ਼ਿਆਦਾ ਟ੍ਰੈਸਪਾਸ ਕਰ ਰਹੇ ਹੋ। ਟ੍ਰੈਸਪਾਸ ਹੁੰਦਾ ਕਿਸੇ ਦੀ ਬਾਉਂਡਰੀ ਨੂੰ ਟੱਪ ਕੇ ਜਾਣਾ, ਜਿੰਨਾ ਤੁਸੀਂ ਉਹਨਾਂ ਦੇ ਬਿਨਾਂ ਬੁਲਾਏ ਉਹਨਾਂ ਦੇ ਗਾਰਡਨ ਵਿੱਚ ਜਾ ਕੇ ਫੁੱਲਾਂ ਨੂੰ ਖਰਾਬ ਕਰ ਦਿਓ। ਫਿਰ ਅੱਗੇ ਐਗਜ਼ਾਮਪਲ ਦਿੰਦੇ ਨੇ ਕਿ there are cases of course where the clash of liberty seems to defy compromise। ਕਈ ਵਾਰ ਲਿਬਰਟੀਜ਼, ਆਜ਼ਾਦੀ ਲੋਕਾਂ ਦੀ ਇੰਨੀ ਜ਼ਿਆਦਾ ਕਲੈਸ਼ ਕਰ ਜਾਏਗੀ ਕਿ ਕਿਤੇ ਕਿਸ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਹੋ ਸਕਦਾ।
My dear old friend X, who lives in Weston Square and who is an amazing mixture of good nature and irascibility. Irascible ਹੁੰਦਾ ਜਿਹਨੂੰ ਗੁੱਸਾ ਆ ਜਾਂਦਾ ਜੋ ਉਹਦੀ irascibility ਮਤਲਬ ਗੁੱਸਾ ਆਉਣ ਦੀ ਸ਼ਕਤੀ ਉਹ person flies into a passion when he hears a street piano and rushes out to order it away. ਜਦੋਂ ਵੀ ਕਿਤੇ ਸਟਰੀਟ ਤੇ ਪਿਆਨੋ ਸੁਣ ਲੈਂਦਾ ਆ ਇਹ person X ਤਾਂ ਉਹ ਹੁਕਮ ਕਰ ਦਿੰਦਾ ਹੈ ਕਿ ਇਹ ਪਿਆਨੋ ਇੱਥੋਂ ਦੂਰ ਲੈ ਜਾਓ but nearby lives a distinguished lady of romantic picaresque tastes who dotes on street pianos and attracts them as wasps are attracted to a jar of jam. ਕਹਿੰਦੀ ਪਰ ਨਾਲ ਹੀ ਉਸੇ ਕਹਿੰਦਾ ਕਿ ਪਰ ਨਾਲ ਹੀ ਇੱਕ ਲੇਡੀ ਰਹਿੰਦੀ ਹੈ ਜਿਸ ਨੂੰ ਪਿਆਨੋਜ਼ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਪਿਆਨੋਜ਼ ਨੂੰ ਪਸੰਦ ਕਰਦੀ ਹੈ ਤੇ ਉਹ ਪਿਆਨੋਜ਼ ਦੇ ਵੱਲ ਇੱਦਾਂ ਅਟਰੈਕਟ ਹੁੰਦੀ ਹੈ ਜਿਸ ਤਰ੍ਹਾਂ ਜਾਂ ਪਿਆਨੋ ਵਾਲੇ ਉਸ ਕੋਲ ਇਸ ਤਰ੍ਹਾਂ ਹੁੰਦੇ ਨੇ ਜਿਸ ਤਰ੍ਹਾਂ ਜੈਮ ਦੇ ਉੱਤੇ ਮੱਖੀਆਂ ਆਉਣ ਜੈਮ ਦੀ ਡੱਬੀ ਦੇ ਉੱਤੇ ਮੱਖੀਆਂ ਆਉਂਦੀਆਂ ਨੇ ਜਾਂ ਭੂੰਡ ਆਉਂਦੇ ਨੇ whose liberty in this case should surrender to the other. ਸੋ ਇਹਨਾਂ ਦੋਨਾਂ ਚੋਂ ਜੋ ਸੇਮ ਸਟਰੀਟ ਤੇ ਰਹਿੰਦੇ ਨੇ ਇੱਕ ਨੂੰ ਪਿਆਨੋ ਬਿਲਕੁਲ ਪਸੰਦ ਨਹੀਂ ਇੱਕ ਨੂੰ ਪਿਆਨੋ ਇਸ ਤਰ੍ਹਾਂ ਪਸੰਦ ਹੈ ਜਿਵੇਂ ਮੱਖੀਆਂ ਨੂੰ ਜੈਮ ਪਸੰਦ ਆ ਇੱਥੇ ਕਿਸ ਦੀ ਗੱਲ ਮੰਨੀ ਜਾਏਗੀ ਤਾਂ author ਕਹਿੰਦਾ ਹੈ ਕਿ for the like of me I cannot say ਕਹਿੰਦਾ ਮੇਰੇ ਵਰਗਿਆਂ ਲਈ ਇਹ ਕਹਿਣਾ ਮੁਸ਼ਕਿਲ ਆ it is as reasonable to like street pianos as to dislike them and vice versa ਕਹਿੰਦਾ ਜਿੰਨਾ ਪਿਆਨੋਜ਼ ਨੂੰ ਪਸੰਦ ਕਰਨਾ ਰੀਜ਼ਨੇਬਲ ਆ ਓਨਾ ਹੀ ਪਿਆਨੋਜ਼ ਨੂੰ ਨਾ ਪਸੰਦ ਕਰਨਾ ਰੀਜ਼ਨੇਬਲ ਆ ਤੇ ਅੱਗੇ ਉਹ ਇੱਕ ਲਾਈਨ ਕਹਿੰਦਾ ਕਿ I would give much to hear Sancho Panza's solution of such nice riddle ਇਹ ਇੱਕ ਹੋਰ ਨੋਵਲ ਦੇ ਵਿੱਚੋਂ ਇੱਕ ਆਥਰ ਐਗਜ਼ਾਮਪਲ ਦਿੰਦਾ ਆ ਰੈਫਰੈਂਸ ਦਿੰਦਾ ਆ ਸਾਂਚੋ ਪਾਂਜ਼ਾ ਆਥਰ ਦੀ ਔਰ ਸਾਂਚੋ ਪਾਂਜ਼ਾ ਔਰ ਇਹ ਨੋਵਲ ਰਿਡਲਸ ਦੇ ਵਾਸਤੇ ਜਾਂ ਕਨਫਿਊਜ਼ਨ ਵਾਸਤੇ ਮਸ਼ਹੂਰ ਆ ਔਰ ਸਾਂਚੋ ਪਾਂਜ਼ਾ ਤੋਂ ਹੀ ਵਰਡ ਹੈ ਸਾਡੇ ਕੋਲ ਇੱਕ ਸ਼ਸ਼ੋ ਕਿ ਜਦੋਂ ਅਸੀਂ ਕਨਫਿਊਜ਼ਨ 'ਚ ਪੈ ਜਾਂਦੇ ਅਸੀਂ ਕਹਿੰਦੇ ਇੱਕ ਸ਼ਸ਼ੋ ਪੰਜੇ 'ਚ ਪੈ ਗਏ ਸੀ ਉਹ ਸਾਂਚੋ ਪਾਂਜ਼ਾ ਕੈਰੈਕਟਰ ਦੀ ਗੱਲ ਹੋ ਰਹੀ ਹੈ ਵਾਈਸ ਵਰਸਾ ਦਾ ਮੀਨਿੰਗ ਹੁੰਦਾ ਉਲਟ ਜਿਸ ਤਰ੍ਹਾਂ ਮੈਂ ਕਹਾਂ ਕਿ ਆਈ ਲਾਈਕ ਟੂ ਗੋ ਟੂ ਸਕੂਲ ਐਂਡ ਯੂ ਡੋਂਟ ਲਾਈਕ ਟੂ ਗੋ ਟੂ ਸਕੂਲ ਐਂਡ ਵਾਈਸ ਵਰਸਾ ਜਿਸ ਤਰ੍ਹਾਂ ਮੈਨੂੰ ਸਕੂਲ ਜਾਣਾ ਪਸੰਦ ਆ ਤੇ ਤੁਹਾਨੂੰ ਸਕੂਲ ਨਹੀਂ ਜਾਣਾ ਪਸੰਦ ਇੱਦਾਂ ਹੀ ਇਹਦਾ ਉਲਟ ਕੀ ਆ ਉਹ ਵਾਈਸ ਵਰਸਾ ਹੋ ਜਾਊਗਾ ਜਿਸ ਤਰ੍ਹਾਂ ਫॉर ਐਗਜ਼ਾਮਪਲ people like food and vice versa ਜਿਸ ਤਰ੍ਹਾਂ people ਨੂੰ food ਪਸੰਦ ਹੈ ਇੱਦਾਂ ਹੀ food ਨੂੰ people ਪਸੰਦ ਨੇ convinced ਦਾ meaning ਹੁੰਦਾ ਕਿਸੇ ਦਾ belief change ਕਰ ਦੇਣਾ ਕਿਸੇ ਨੂੰ ਮਨਾ ਲੈਣਾ okay so the second last paragraph on page number 113 we are almost finished is that I suppose the fact is that we can be neither complete anarchists nor complete socialists in this complex world. ਇਹ ਗੱਲ ਨੂੰ ਵੀ underline ਕਰ ਲੈਣਾ ਚਾਹੀਦਾ. I suppose the fact is that we can be neither complete anarchists nor complete socialists in this complex world. We must be a judicious mixture of both. We have both liberties to preserve our individual liberty and our social liberty. I shall not permit any authority to say that my child must go to this school or that, shall specialize in science or arts, shall play cricket or soccer. These things are personal. But if I proceed to say that my child shall have no education at all, that he shall be brought up as a primal savage or at Mr. Fagin's Academy for pickpockets, then society will politely but firmly tell me that it has no use for primeval savages and very stern objection to pickpockets, and that my child must have a certain minimum of education, whether I like it or not. एक बहुत लंबा सेंटेंस है और इस पैराग्राफ ਦੇ ਵਿੱਚ ਆਥਰ ਕਹਿੰਦਾ ਆ ਕਿ ਮੈਨੂੰ ਲੱਗਦਾ ਕਿ ਅਸੀਂ ਕੰਪਲੀਟਲੀ ਅਨਾਰਕਿਸਟ ਵੀ ਨਹੀਂ ਹੋ ਸਕਦੇ ਅਸੀਂ ਕੰਪਲੀਟਲੀ ਸਾਰੇ ਰੂਲਸ ਦੀਆਂ ਧੱਜੀਆਂ ਵੀ ਨਹੀਂ ਉਡਾ ਸਕਦੇ ਕੰਪਲੀਟਲੀ ਅਸੀਂ ਆਜ਼ਾਦ ਵੀ ਨਹੀਂ ਹੋ ਸਕਦੇ ਔਰ ਕੰਪਲੀਟਲੀ ਅਸੀਂ ਸੁਸਾਇਟੀ ਦੀ ਗੱਲ ਵੀ ਨਹੀਂ ਮੰਨ ਸਕਦੇ
ਇਹ ਇੱਕ ਕੰਪਲੈਕਸ ਵਰਲਡ ਆ, ਇਹ ਇੱਕ ਸਿੰਪਲ ਦੁਨੀਆ ਨਹੀਂ ਆ। ਔਰ ਸਾਨੂੰ ਸੋਚ ਸਮਝ ਕੇ ਆਪਣੀ ਆਜ਼ਾਦੀ ਔਰ ਸਮਾਜ ਦੇ ਤਾਣੇ ਬਾਣੇ ਦਾ ਵਿਚਲਾ ਬੈਲੈਂਸ ਲੱਭਣ ਦੀ ਜ਼ਰੂਰਤ ਆ। ਸਾਡੇ ਸਾਡੇ ਕੋਲ ਸਮਾਜ ਦੀ ਤੇ ਆਪਣੀ ਆਜ਼ਾਦੀ ਦੋਨਾਂ ਨੂੰ ਬਰਕਰਾਰ ਰੱਖਣ ਲਈ ਸਾਨੂੰ ਡਿਸੀਜਨ ਲੈਣਾ ਪਊਗਾ। ਉਹ ਕਹਿੰਦੇ ਨੇ ਕਿ ਮੇਰੇ ਕੋਲ ਇੰਨੀ ਅਥਾਰਟੀ ਨਹੀਂ ਹੋਣੀ ਚਾਹੀਦੀ ਕਿ ਮੈਂ ਇਹ ਕਹਾਂ ਕਿ ਮੇਰਾ ਬੱਚਾ ਜਾਂ ਇਸੇ ਸਕੂਲ 'ਚ ਜਾਊਗਾ ਜਾਂ ਇਸੇ ਸਕੂਲ 'ਚ ਜਾਊਗਾ। ਇੱਕ ਪਰਸਨ ਕੋਲ ਇੰਨੀ ਅਥਾਰਟੀ ਨਹੀਂ ਹੋਣੀ ਚਾਹੀਦੀ ਕਿ ਉਹ ਆਪਣੇ ਬੱਚੇ ਨੂੰ ਕਹੇ ਕਿ ਤੂੰ ਸਿਰਫ ਸਾਇੰਸ ਹੀ ਪੜ੍ਹਨੀ ਆ ਜਾਂ ਤੂੰ ਸਿਰਫ ਆਰਟਸ ਹੀ ਪੜ੍ਹਨੀ ਆ। ਇੱਕ ਇੱਕ ਪੇਰੈਂਟ ਦੇ ਕੋਲ ਇੰਨੀ ਅਥਾਰਟੀ ਨਹੀਂ ਹੋਣੀ ਚਾਹੀਦੀ ਕਿ ਉਹ ਆਪਣੇ ਬੱਚੇ ਨੂੰ ਕਹੇ ਕਿ ਤੂੰ ਜਾਂ ਤਾਂ ਕ੍ਰਿਕਟ ਹੀ ਖੇਡਣੀ ਆ ਜਾਂ ਤੂੰ ਸੌਕਰ ਹੀ ਖੇਡਣੀ ਆ। ਇਹ ਚੀਜ਼ਾਂ ਪਰਸਨਲ ਨੇ, ਇਹ ਚੀਜ਼ਾਂ ਦਾ ਡਿਸੀਜਨ ਬੱਚੇ ਨੂੰ ਖੁਦ ਲੈਣ ਦੀ ਜ਼ਰੂਰਤ ਆ। ਪਰ ਆਥਰ ਕਹਿੰਦਾ ਕਿ ਜੇ ਮੈਂ ਕਹਾਂ ਕਿ ਮੇਰੇ ਬੱਚੇ ਨੂੰ ਐਜੂਕੇਸ਼ਨ ਇਸ ਤੋਂ ਪਹਿਲਾਂ ਇੱਕ ਮਿੰਟ ਪਿੱਛੇ ਅਸੀਂ ਚੱਲਦੇ ਹਾਂ ਕਿ ਥੀਸ ਥਿੰਗਸ ਆਰ ਪਰਸਨਲ ਦੇ ਵਿੱਚ ਉਹ ਇਹ ਵੀ ਗੱਲ ਕਹਿੰਦਾ ਆ ਕਿ I shall not permit any authority to say that my child must go to this school or that, shall specialize in science or arts, etc. etc. ਇਹਦੇ ਵਿੱਚ ਉਹ ਸਿਰਫ ਆਪਣੀ ਗੱਲ ਨਹੀਂ ਕਰਦਾ ਕਿ ਮੈਂ ਹੀ ਡਿਸੀਜਨ ਨਹੀਂ ਲਵਾਂ ਆਪਣੇ ਬੱਚਿਆਂ ਲਈ। ਉਹ ਇਹ ਵੀ ਕਹਿੰਦਾ ਕਿ ਕੋਈ ਹੋਰ ਵੀ ਜਾਣਾ ਮੇਰੇ ਬੱਚੇ ਲਈ ਇਹ ਡਿਸੀਜਨ ਨਹੀਂ ਲੈ ਸਕਦਾ। ਮੇਰੇ ਰਿਸ਼ਤੇਦਾਰ ਜਾਂ ਕੋਈ ਗਵਰਨਮੈਂਟ ਜਾਂ ਕੋਈ ਮੇਰੇ ਬੱਚੇ ਦੇ ਟੀਚਰ ਉਹ ਮੈਨੂੰ ਜਾਂ ਮੇਰੇ ਬੱਚੇ ਨੂੰ ਫੋਰਸ ਨਹੀਂ ਕਰ ਸਕਦੇ ਕਿ ਉਹਨੂੰ ਕੀ ਪੜ੍ਹਨਾ ਚਾਹੀਦਾ, ਕੀ ਕਰਨਾ ਚਾਹੀਦਾ। But if I proceed to say that my child shall have no education at all, ਪਰ ਜੇ ਮੈਂ ਕਹਾਂ ਕਿ ਮੇਰੇ ਬੱਚੇ ਨੂੰ ਕੋਈ ਐਜੂਕੇਸ਼ਨ ਨਹੀਂ ਮੈਂ ਲੈਣ ਦੇਣੀ, ਜੇ ਮੈਂ ਕਹਾਂ ਕਿ ਮੇਰੇ ਬੱਚੇ ਨੂੰ ਮੈਂ ਇਸ ਤਰ੍ਹਾਂ ਪੈਦਾ ਕਰਨਾ, ਇਸ ਤਰ੍ਹਾਂ ਉਸ ਦੀ ਪਰਵਰਿਸ਼ ਕਰਨਾ ਚਾਹੁੰਦਾ ਜਿਵੇਂ ਉਹ ਕੋਈ ਜੰਗਲੀ ਹੁੰਦਾ, ਇਸ ਤਰ੍ਹਾਂ ਮੈਂ ਉਸਨੂੰ ਜੇਬ ਕਤਰਾ ਬਣਾਉਣਾ ਚਾਹੁੰਦਾ, ਤਾਂ ਫਿਰ ਸਮਾਜ ਮੈਨੂੰ ਯਾਦ ਕਰਾਵੇਗਾ ਔਰ ਸਮਾਜ ਨੂੰ ਆਬਜੈਕਸ਼ਨ ਹੋਵੇਗੀ ਕਿ ਨਾ ਤਾਂ ਸਮਾਜ ਨੂੰ ਜੰਗਲੀ ਲੋਕਾਂ ਦੀ ਜ਼ਰੂਰਤ ਆ ਔਰ ਨਾ ਹੀ ਸਮਾਜ ਨੂੰ ਜੇਬ ਕਤਰੇ ਚੰਗੇ ਲੱਗਦੇ ਨੇ। ਐਂਡ ਮੇਰੇ ਬੱਚੇ ਨੂੰ ਘੱਟੋ ਘੱਟ ਕੁਝ ਨਾ ਕੁਝ ਐਜੂਕੇਸ਼ਨ ਤਾਂ ਜ਼ਰੂਰ ਚਾਹੀਦੀ। ਆਥਰ ਕਹਿੰਦਾ I cannot have the liberty to be nuisance to my neighbors or make my child a burden and a danger to the commonwealth। ਜਿਸ ਤਰ੍ਹਾਂ ਕਹਿੰਦਾ ਕਿ ਮੇਰੇ ਕੋਲ ਇਹ ਆਜ਼ਾਦੀ ਨਹੀਂ ਹੈ ਜਾਂ ਨਹੀਂ ਹੋ ਸਕਦੀ ਕਿ ਮੈਂ ਆਪਣੇ ਨੇਬਰ ਨੂੰ ਡਿਸਟਰਬ ਕਰਾਂ, ਇਸੇ ਤਰ੍ਹਾਂ ਮੇਰੇ ਕੋਲ ਇਹ ਵੀ ਆਜ਼ਾਦੀ ਨਹੀਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਸਮਾਜ ਦੇ ਉੱਤੇ ਇੱਕ ਬੋਝ ਬਣਾ ਦੇਵਾਂ। ਮੇਰਾ ਬੱਚਾ ਸਮਾਜ ਦੇ ਉੱਤੇ ਬੋਝ ਬਣ ਜਾਵੇ ਅਤੇ ਸੁਸਾਇਟੀ ਨੂੰ ਖਤਰੇ ਵਿੱਚ ਪਾ ਦੇਵੇ। ਮੇਰੇ ਕੋਲ ਐਜ਼ ਏ ਪੇਰੈਂਟ ਇਹ ਆਜ਼ਾਦੀ ਨਹੀਂ। ਦ ਲਾਸਟ ਸਟੈਂਜ਼ਾ ਬਹੁਤ ਇੰਸਪੀਰੇਸ਼ਨਲ ਹੈ ਔਰ ਇਸ ਦੇ ਵਿੱਚ ਉਹ ਕਹਿੰਦੇ ਨੇ ਕਿ ਇਟ ਇਜ਼ ਇਨ ਦ ਸਮਾਲ ਮੈਟਰਸ ਆਫ ਕੰਡਕਟ, ਇਨ ਦ ਅਬਜ਼ਰਵੈਂਸ ਆਫ ਦ ਰੂਲ ਆਫ ਦ ਰੋਡ that we pass judgment upon ourselves and declare that we are civilized or uncivilized। ਉਹ ਕਹਿੰਦਾ ਕਿ ਛੋਟੀਆਂ ਗੱਲਾਂ ਹੀ ਹੁੰਦੀਆਂ ਨੇ ਜਿੱਥੇ ਅਸੀਂ ਬਿਹੇਵ ਕਿਸ ਤਰ੍ਹਾਂ ਦਾ ਕਰਦੇ ਹਾਂ ਔਰ ਉਹ ਗੱਲਾਂ ਹੀ ਦੱਸਦੀਆਂ ਨੇ ਕਿ ਅਸੀਂ ਸਿਵਲਾਈਜ਼ਡ ਹਾਂ ਕਿ ਅਨਸਿਵਲਾਈਜ਼ਡ ਹਾਂ, ਅਸੀਂ ਚੰਗੇ ਲੋਕ ਹਾਂ ਕਿ ਅਸੀਂ ਮਾੜੇ ਲੋਕ ਹਾਂ। ਇਹ ਗੱਲਾਂ ਛੋਟੀਆਂ ਗੱਲਾਂ ਤੋਂ ਪਤਾ ਲੱਗਦੀਆਂ। ਜਿਸ ਤਰ੍ਹਾਂ ਛੋਟੀ ਜਿਹੀ ਗੱਲ ਆ ਕਿ ਤੁਸੀਂ ਕਾਰ ਦੇ ਵਿੱਚ ਬੈਠਦੇ ਹੋ, ਤੁਸੀਂ ਬੈਲਟ ਲਗਾਉਂਦੇ ਹੋ ਕਿ ਨਹੀਂ ਲਗਾਉਂਦੇ ਹੋ, ਇਹ ਬੜੀ ਛੋਟੀ ਜਿਹੀ ਗੱਲ ਆ। ਪਰ ਜੇ ਤੁਸੀਂ ਬੈਲਟ ਲਗਾਉਂਦੇ ਹੋ ਤਾਂ ਇਹ ਤੁਹਾਡੇ ਇੱਕ ਚੰਗੇ ਨਾਗਰਿਕ ਹੋਣ ਦੀ ਨਿਸ਼ਾਨੀ ਆ। ਜੇ ਤੁਸੀਂ ਨਹੀਂ ਲਗਾਉਂਦੇ ਤਾਂ ਤੁਹਾਡੇ ਮਾੜੇ ਨਾਗਰਿਕ ਹੋਣ ਦੀ ਨਿਸ਼ਾਨੀ ਆ। ਜੇ ਤੁਸੀਂ ਟਾਈਮ ਸਿਰ ਆਉਂਦੇ ਹੋ ਇਹ ਤੁਹਾਡੇ ਚੰਗੇ ਹੋਣ ਦੀ ਨਿਸ਼ਾਨੀ ਆ। ਜੇ ਤੁਸੀਂ ਟਾਈਮ ਸਿਰ ਨਹੀਂ ਆਉਂਦੇ ਤਾਂ ਇਹ ਦੱਸਦਾ ਹੈ ਕਿ ਤੁਸੀਂ ਦੂਸਰਿਆਂ ਦੇ ਟਾਈਮ ਦੇ ਡਿਸਰਿਸਪੈਕਟਫੁਲ ਹੋ। ਨੈਕਸਟ sentence ਚ ਕਹਿੰਦਾ ਹੈ ਕਿ the great moments of heroism and sacrifices are rare. It is the little habits of commonplace intercourse that make up the great sum of life and sweeten or make bitter the journey। ਕਹਿੰਦਾ ਕਿ ਇਹੋ ਜਿਹੀਆਂ ਬਹੁਤ ਵੱਡੀਆਂ ਓਪਰਚੁਨਿਟੀ ਸਾਨੂੰ ਬਾਹਰ ਨਹੀਂ ਮਿਲਦੀਆਂ ਕਿ ਜਿਹਦੇ ਵਿੱਚ ਅਸੀਂ ਹੀਰੋ ਬਣ ਜਾਈਏ, ਜਿਹ 'ਚ ਅਸੀਂ ਬਹੁਤ ਵੱਡਾ ਸੈਕਰੀਫਾਈਸ ਕਰ ਦਈਏ। ਇੱਦਾਂ ਦੇ ਜ਼ਿਆਦਾ ਮੌਕੇ ਨਹੀਂ ਹੁੰਦੇ ਸਾਡੇ ਕੋਲ। ਜ਼ਿਆਦਾ ਸਾਡੇ ਕੋਲ ਮੌਕੇ ਹੁੰਦੇ ਨੇ ਹੀਰੋ ਬਣਨ ਦੇ ਜਾਂ ਸੈਕਰੀਫਾਈਸ ਕਰਨ ਦੇ। ਸਾਡੀ ਜਿਹੜੀ ਆਮ ਰੋਜ਼ਾਨਾ ਸਾਡੀ ਰੂਟੀਨ ਆ ਉਸ ਦੇ ਵਿੱਚ ਜੋ ਸਾਡੀਆਂ ਆਦਤਾਂ ਨੇ ਉਹੀ ਸਾਡੀ ਜ਼ਿੰਦਗੀ ਨੂੰ ਇਹੀ ਸਾਡੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ। ਇਹੀ ਸਾਡੀਆਂ ਆਦਤਾਂ ਸਾਡੀ ਜ਼ਿੰਦਗੀ ਨੂੰ ਮਿੱਠਾ ਜਾਂ ਕੌੜਾ ਬਣਾ ਦਿੰਦੀਆਂ ਨੇ।
ਇੱਕ ਛੋਟੀ ਜੀ ਗੱਲ ਆ ਕਿ ਤੁਸੀਂ ਘੁਮਾਉਣ ਤੋਂ ਬਟਾਲੇ ਜਾਣਾ ਆ, ਤੁਹਾਡੇ ਕੋਲ ਸੀਟ ਹੈ, ਜਾਂ ਤੁਸੀਂ ਸਕੂਲ ਤੋਂ ਘਰ ਜਾਣਾ ਤੁਹਾਡੇ ਕੋਲ ਸੀਟ ਹੈ, ਤਾਂ ਇੱਕੋ ਹੀ ਤੁਹਾਡੇ ਨੇੜੇ ਕੋਈ ਹੋਰ ਪਰਸਨ ਖੜਾ ਹੋਇਆ ਆ। ਜੇ ਤੁਸੀਂ ਆਪਣੀ ਸੀਟ ਸੈਕਰੀਫਾਈਸ ਕਰਕੇ, ਆਪਣੀ ਸੀਟ ਛੱਡ ਕੇ ਉਸ ਪਰਸਨ ਨੂੰ ਸੀਟ ਦੇ ਦਿੰਦੇ ਹੋ, ਉਸ ਨੂੰ ਬੈਠ ਲੈਣ ਦਿੰਦੇ ਹੋ, ਤੁਸੀਂ ਇੱਕ ਸੈਕਰੀਫਾਈਸ ਕਰਕੇ ਇੱਕ ਹੀਰੋ ਬਣ ਰਹੇ ਹੁੰਦੇ ਹੋ। ਤੁਹਾਨੂੰ ਫਾਂਸੀ ਤੇ ਚੜ੍ਹਨ ਦੀ ਜ਼ਰੂਰਤ ਨਹੀਂ ਹੀਰੋ ਬਣਨ ਲਈ, ਤੁਹਾਨੂੰ ਕੋਈ ਬਹੁਤ ਵੱਡਾ ਕੰਮ ਕਰਨ ਦੀ ਜ਼ਰੂਰਤ ਨਹੀਂ ਹੀਰੋ ਬਣਨ ਦੀ। ਇਹ ਛੋਟੀਆਂ ਛੋਟੀਆਂ ਚੀਜ਼ਾਂ ਹੀ ਤੁਹਾਨੂੰ ਹੀਰੋ ਬਣਾਉਂਦੀਆਂ ਨੇ, ਔਰ ਇਹੀ ਤੁਹਾਡੀ ਜ਼ਿੰਦਗੀ ਨੂੰ ਮਿੱਠਾ ਕਰਦੀਆਂ ਨੇ ਜਾਂ ਉਸ ਵਿੱਚ ਕੜੱਤਨ ਭਰਦੀਆਂ ਨੇ। ਕਿਸੇ ਨੂੰ ਤੁਸੀਂ ਆਪਣੀ ਸੀਟ ਦੇ ਦਿੱਤੀ, ਉਹ ਵੀ ਖੁਸ਼ ਹੋਵੇਗਾ, ਤੁਹਾਨੂੰ ਵੀ ਸ਼ਾਂਤੀ ਮਿਲੇਗੀ। ਕਿਸੇ ਨੇ ਤੁਹਾਡੇ ਕੋਲ ਸੀਟ ਮੰਗੀ, ਤੁਸੀਂ ਨਹੀਂ ਦਿੱਤੀ, ਉਹ ਵੀ ਤੁਹਾਡੇ ਤੇ ਗੁੱਸਾ ਹੋਵੇਗਾ, ਤੁਹਾਡੇ ਅੰਦਰ ਵੀ ਨੈਗੇਟਿਵਿਟੀ ਆਏਗੀ। ਐਂਡ ਲਾਸਟ ਸੈਂਟੈਂਸ ਹੈ ਕਿ ਆਈ ਹੋਪ ਮਾਈ ਫਰੈਂਡ ਇਨ ਦ ਰੇਲਵੇ ਕੈਰੇਜ ਵਿਲ ਰਿਫਲੈਕਟ ਔਨ ਦਿਸ। ਔਰ ਇਹ ਫਿਰ ਸਰਕੈਜ਼ਮ ਹੈ। ਉਹ ਕਹਿੰਦਾ ਕਿ ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਫਰੈਂਡ ਮੇਰਾ ਰੇਲਵੇ ਕੈਰੇਜ ਵਿੱਚ ਉੱਚੀ ਉੱਚੀ ਗੱਲਾਂ ਕਰਦਾ ਸੀ, ਉਹ ਇਹ ਗੱਲ ਬਾਰੇ ਸੋਚੇਗਾ। That's it. That is our story. If you have any question on the whole story, send in the live chat. Meanwhile, I will review the exercise questions. ਓਲਡ ਲੇਡੀ ਸਟਰੀਟ ਦੇ ਵਿਚਕਾਰ ਕਿਉਂ ਚੱਲ ਰਹੀ ਸੀ? ਕਿਉਂਕਿ ਉਹ ਸੋਚਦੀ ਸੀਗੀ ਕਿ ਇਹ ਉਸਦਾ ਅਧਿਕਾਰ ਆ। ਉਹ ਇੱਥੇ ਸੀ, ਉਹ ਗਲਤ ਇੱਥੇ ਸੀ ਕਿ ਉਸਨੂੰ ਇਹ ਲੱਗਦਾ ਸੀਗਾ ਕਿ ਉਸਦੇ ਕੋਲ ਆਜ਼ਾਦੀ ਹੈ ਕਿ ਉਹ ਜਿੱਥੇ ਮਰਜ਼ੀ ਤੁਰ ਸਕਦੀ, ਪਰ ਆਜ਼ਾਦੀ ਇਸ ਤਰ੍ਹਾਂ ਨਹੀਂ ਕੰਮ ਕਰਦੀ। ਪਿਕਾਡਿਲੀ ਸਰਕਸ ਵਿੱਚ ਜੋ ਪੁਲਿਸਮੈਨ ਹੈ, ਉਹ ਕਿਸ ਚੀਜ਼ ਦਾ ਸਿੰਬਲ ਆ? ਉਹ ਆਜ਼ਾਦੀ ਦਾ ਸਿੰਬਲ ਹੈ ਜਾਂ ਤਾਨਾਸ਼ਾਹੀ ਦਾ? ਇਹ ਤੁਸੀਂ ਆਨਸਰ ਕਰੋ। ਅਸੀਂ ਜੋ ਵੀ ਚਾਹੁੰਦੇ ਹਾਂ ਕੀ ਅਸੀਂ ਉਹ ਕਰ ਸਕਦੇ ਹਾਂ? ਕੀ ਸਾਨੂੰ ਉਹ ਕਰ ਲੈਣਾ ਚਾਹੀਦਾ? ਜੋ ਵੀ ਸਾਡੇ ਮਨ ਵਿੱਚ ਆਵੇ, ਇਹ ਗੱਲ ਨੂੰ ਵੀ ਤੁਸੀਂ ਅੱਛੀ ਤਰ੍ਹਾਂ ਆਨਸਰ ਕਰ ਸਕਦੇ ਹੋ। So the questions are not very important. Question number 9 is very important. What is the basis of social contract? As we discussed, one of the important things he talks is basis of social contract is understanding the liberties and feelings of others. Empathy is basis of social contract. 10th question है कि why should we be a judicious mixture of both? What does the writer of ruler of the road mean by this statement? The judicious mixture of both ਦੇ ਵਿੱਚ social liberty and anarchy ਦੀ ਗੱਲ ਕਰਦਾ। being a socialist and being an anarchist ਦੀ ਗੱਲ ਕਰਦਾ ਕਿ ਸਾਡੇ ਕੋਲ ਇੱਕ ਮਿਕਸਚਰ ਹੋਣਾ ਚਾਹੀਦਾ ਪਰਸਨਲ ਆਜ਼ਾਦੀ ਦਾ ਤੇ ਸਮਾਜਿਕ ਰਿਸਪੌਂਸਿਬਿਲਿਟੀ ਦਾ। ਇਸ ਤਰ੍ਹਾਂ ਉਹ ਕਿਉਂ ਕਹਿੰਦਾ ਆ? I think you can answer that very well. ਐਸੇ ਦਾ ਥੀਮ ਕੀ ਹੈ? ਐਸੇ ਦਾ ਥੀਮ ਇਹੀ ਆ ਜੋ ਬਿਗਿਨਿੰਗ ਦੇ ਵਿੱਚ ਅਸੀਂ ਅੰਡਰਲਾਈਨ ਕੀਤਾ ਸੀ ਕਿ ਸਾਰਿਆਂ ਦੀ ਆਜ਼ਾਦੀ ਲਈ ਇਹ ਜ਼ਰੂਰੀ ਆ ਕਿ ਸਾਰਿਆਂ ਦੀ ਆਜ਼ਾਦੀ ਕੰਟਰੋਲ ਕੀਤੀ ਜਾਵੇ ਔਰ ਸਾਰੇ ਇੱਕ ਦੂਸਰੇ ਦੀ ਆਜ਼ਾਦੀ ਪ੍ਰਤੀ ਆਪਣੇ ਫਰਜ਼ ਨਿਭਾਉਣ। Rest of the questions are fairly easy and you can do them. ਵੋਕੈਬੂਲਰੀ ਐਕਸਰਸਾਈਜ਼ ਵਿੱਚ ਕਾਲਮ ਏ ਦੇ ਵਿੱਚ ਕੁਝ ਫਰੇਜ਼ਸ ਦਿੱਤੇ ਨੇ, ਕਾਲਮ ਬੀ ਦੇ ਵਿੱਚ ਉਹਨਾਂ ਦੇ ਮੀਨਿੰਗਸ ਦਿੱਤੇ ਨੇ। ਤੁਸੀਂ ਜੇ ਟੈਕਸਟ ਨੂੰ ਦੁਬਾਰਾ ਰੀਡ ਕਰੋਗੇ ਤਾਂ ਤੁਹਾਨੂੰ ਇਸ ਦਾ ਮੀਨਿੰਗ ਕਲੀਅਰ ਹੋ ਜਾਏਗਾ, ਪਰ ਕੁਛ ਦਾ ਮੈਂ ਤੁਹਾਨੂੰ ਦੱਸ ਦਿੰਦਾ। ਫॉर एग्जांपल ਟੂ ਰਿਫਲੈਕਟ ਔਨ ਦਾ ਹੈ ਟੂ ਥਿੰਕ ਅਬਾਊਟ, ਟੂ ਰਸ਼ ਆਊਟ, ਰਸ਼ ਹੁੰਦਾ ਜਲਦੀ ਦੇ ਨਾਲ, ਆਊਟ ਹੁੰਦਾ ਬਾਹਰ। ਬੀ ਦੇ ਵਿੱਚ ਹੈ ਟੂ ਕਮ ਆਊਟ ਕੁਇਕਲੀ। ਟੂ ਅਕਰ ਇਜ਼ ਟੂ ਕਮ ਟੂ ਮਾਈਂਡ, ਜੇ ਤੁਹਾਡੇ ਦਿਮਾਗ 'ਚ ਕੋਈ ਗੱਲ ਆਉਂਦੀ ਹੈ ਉਸਨੂੰ ਟੂ ਅਕਰ ਵੀ ਕਿਹਾ ਜਾਂਦਾ। ਨੈਕਸਟ ਪਾਰਟ ਦੇ ਵਿੱਚ ਯੂ ਹੈਵ 4 suffixes dumb, full, ness and hood, and you are given words like free, wise, child, man, truthful, sweet, parent and happy. You have to add the suffix to create new words. For example, number 6 is happiness. You add ness in happy and becomes happiness. Number 3, it is
important to understand how to do questions like this. For example, ਤੁਹਾਡੇ ਕੋਲ ਐਸਾ ਕੁਐਸਚਨ, ਐਸਾ ਪੈਰਾਗ੍ਰਾਫ ਆ ਸਕਦਾ ਜਿਸ ਦੇ ਵਿੱਚ ਵਰਡਸ ਦਿੱਤੇ ਹੋਣ ਜਿਨ੍ਹਾਂ ਦਾ ਮੀਨਿੰਗ ਤੁਹਾਨੂੰ ਨਾ ਪਤਾ ਹੋਵੇ, ਤਾਂ ਫਿਰ ਕੌਨਟੈਕਸਟ ਦੇ ਉੱਤੇ ਸਾਨੂੰ ਡਿਪੈਂਡ ਕਰਕੇ ਮੀਨਿੰਗ ਲੱਭਣਾ ਪੈਂਦਾ। ਜਿਸ ਦੀ ਸਟੋਰੀ ਤੁਹਾਨੂੰ ਨਾ ਪਤਾ ਹੋਵੇ, ਜਿਸ ਦਾ ਮੀਨਿੰਗ ਨਾ ਪਤਾ ਹੋਵੇ। ਫॉर एग्जांपल, there once lived in Athens a very wise man called Diogenes. He was an blank fellow. ਹੁਣ ਐਨ ਦਾ ਮੀਨਿੰਗ ਇਹ ਆ, ਐਨ ਤੋਂ ਇਹ ਪਤਾ ਲੱਗਦਾ ਕਿ ਜੋ ਬਲੈਂਕ ਵਿੱਚ ਵਰਡ ਆਵੇਗਾ ਉਹ ਇੱਕ ਵਾਵਲ ਤੋਂ ਸ਼ੁਰੂ ਹੋਏਗਾ, AEIOU ਤੋਂ। ਤੇ ਜੇਕਰ ਅਸੀਂ ਆਪਣੇ ਬਾਕਸ ਵਿੱਚ ਦੇਖੀਏ ਤਾਂ ਕਿਹੜਾ ਵਰਡ ਯੂਜ਼ ਹੋਵੇਗਾ ਇੱਥੇ? ਕਿਹੜਾ ਵਰਡ ਹੈ ਜੋ ਵਾਵਲ ਤੋਂ ਲਿਖਿਆ? Answer this and you will receive today's credit. ਫਸਟ ਬਲੈਂਕ ਵਿੱਚ ਕਿਹੜਾ ਵਰਡ ਐਂਟਰ ਕਰਾਂਗੇ? eccentric. No ਰੋਹਿਤ, ਐਨ ਮੀਨਿੰਗ ਐਨ ਤੋਂ ਮਿਲ ਰਿਹਾ। ਸਾਵੇਜ ਵੀ ਯੂਜ਼ ਹੋ ਸਕਦਾ, ਪਰ ਐਨ ਤੋਂ ਸਾਵੇਜਸ ਇਸ ਦੇ ਵਿੱਚ ਨਹੀਂ ਹੈਗਾ। ਐਨ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਕਿ ਅਗਲਾ ਵਰਡ ਵਾਵਲ ਤੋਂ ਸ਼ੁਰੂ ਹੁੰਦਾ ਹੋਵੇਗਾ, ਤੇ ਜਿਹੜੇ 8 ਵਰਡ ਦਿੱਤੇ ਨੇ ਉਹਨਾਂ ਵਿੱਚ ਸਿਰਫ eccentric ਹੈ ਜੋ ਵਾਵਲ ਤੋਂ ਸ਼ੁਰੂ ਹੁੰਦਾ। To show people how he blank wealth and luxury, how he, ਉਹ ਕਿਸ ਤਰ੍ਹਾਂ ਮਨੀ, ਇੱਥੋਂ ਇਹ ਮੀਨਿੰਗ ਪਤਾ ਲੱਗ ਰਿਹਾ ਕਿ ਅਗਲਾ ਵਰਡ ਜਿਹੜਾ ਆ ਉਹ ਸਾਡਾ ਵਰਬ ਆ। ਉਹ ਕਿਸ ਤਰ੍ਹਾਂ ਮਨੀ ਤੇ ਆਪਣੀ ਲਗਜ਼ਰੀ ਨੂੰ ਕੀ ਕਰਦਾ ਆ, ਕੀ ਕਰਦਾ ਵਾਲੇ ਵਰਡਸ ਨੇ ਵਰਬਸ ਹੁੰਦੇ ਨੇ। ਸੋ ਸਾਡੇ ਕੋਲ ਇੱਥੇ ਵਰਬਸ ਨੇ ਫੋਲੋਡ, ਡਿਸਪਾਈਸਡ ਤੇ ਪ੍ਰੈਸਡ। ਇਹ 3 ਵਰਬਸ ਦੇ ਵਿੱਚੋਂ ਆਊਗਾ। ਪਰ ਅਗਲੀਆਂ ਲਾਈਨਸ ਦੇਖਦੇ ਹਾਂ ਔਰ ਦੇਖਦੇ ਹਾਂ ਕੀ ਕੌਨਟੈਕਸਟ ਆ। ਹੀ ਲਿਵਡ ਇਨ ਐਨ ਓਲਡ ਟਬ। ਉਹ ਕਿਸੇ ਪੁਰਾਣੀ ਜਗ੍ਹਾ 'ਚ ਰਹਿੰਦਾ ਸੀ। ਜੇਕਰ ਉਹ ਕਿਸੇ ਪੁਰਾਣੀ ਜਗ੍ਹਾ 'ਚ ਰਹਿੰਦਾ ਸੀ, ਇਸ ਦਾ ਮਤਲਬ ਜਾਂ ਤਾਂ ਉਹ ਆਪਣੀ ਮਨੀ ਨੂੰ ਪਸੰਦ ਨਹੀਂ ਕਰਦਾ ਸੀ, ਜਾਂ ਤਾਂ ਆਪਣੀ ਮਨੀ ਨੂੰ ਲੁਕਾ ਕੇ ਰੱਖਦਾ ਸੀ। One day he came to the marketplace with a lighted blank in broad daylight. ਕਿਹੜੀ ਚੀਜ਼ ਆ ਜਿਹੜੀ ਲਾਈਟਡ ਹੋ ਸਕਦੀ ਆ? ਹੁਣ ਟੱਬ ਦੇ ਵਿੱਚ ਲਾਈਟ ਨਹੀਂ ਆ ਸਕਦੀ, ਕੁਐਸਚਨਸ ਦੇ ਵਿੱਚ ਲਾਈਟ ਨਹੀਂ ਆ ਸਕਦੀ, ਤਾਂ ਸਿਰਫ ਇੱਕੋ ਚੀਜ਼ ਹੈ ਜਿਸ ਵਿੱਚ ਲਾਈਟ ਆ ਸਕਦੀ ਹੈ। What is that? What do you think will be the blank here? One day he came to the marketplace with a lighted blank in broad daylight. Lantern, yes, ਜਿਹਨੂੰ ਆਪਾਂ ਲਾਲਟਨ ਕਹਿੰਦੇ। And people blank him, wondering as to what he was searching. People blank him, wondering as to what he was searching, but he did not answer there. People ਹੁਣ ਕੀ ਕਰ ਰਹੇ ਸੀਗੇ? people ਕੁਝ ਕਰ ਰਹੇ ਸੀਗੇ ਉਸ ਦੇ ਨਾਲ, ਜਿਸ ਦੇ ਕਿਉਂਕਿ ਉਹ ਵੰਡਰ ਕਰ ਰਹੇ ਸੀਗੇ ਕਿ ਉਹ ਕੀ ਲੱਭ ਰਿਹਾ। ਸੋ ਅਗੇਨ ਇਹਦੇ ਵਿੱਚ ਵਰਬ ਯੂਜ਼ ਹੋਵੇਗੀ, ਕਿਉਂਕਿ ਪੀਪਲ ਕੁਝ ਕਰ ਰਹੇ ਨੇ ਇੱਥੇ, ਜਾਂ ਤੇ ਉਹ ਫੋਲੋ ਕਰ ਰਹੇ ਨੇ ਉਸਨੂੰ, ਜਾਂ ਉਸ ਤੇ ਥੂ ਕਰ ਰਹੇ ਨੇ, ਡਿਸਪਾਈਜ਼ ਕਰ ਰਹੇ ਨੇ, ਜਾਂ ਉਸਨੂੰ ਦੱਬ ਰਹੇ ਨੇ। ਸੋ ਤੁਹਾਨੂੰ ਕੀ ਲੱਗਦਾ ਕਿ ਜੇ ਦਿਨੇ ਕੋਈ ਬੰਦਾ ਲਾਲਟਨ ਲੈ ਕੇ ਇੱਕ ਬਾਜ਼ਾਰ 'ਚ ਆ ਜਾਊਗਾ, ਲੋਕ ਉਹਦੇ ਨਾਲ ਕੀ ਕਰਨਗੇ? ਉਸਦੇ ਮਗਰ ਜਾਣਗੇ। So people will follow him. So people followed him, wondering as to what he was searching, but he did not answer there. ਪਰ ਇਹਨੇ ਉਹਨਾਂ ਦੇ ਆਨਸਰ ਨਹੀਂ ਕੀਤੇ। ਕੀ ਆਨਸਰ ਨਹੀਂ ਕੀਤੇ? ਕਿਸ ਚੀਜ਼ ਦਾ ਆਨਸਰ ਦੇਈਦਾ ਆ? Yes, followed was good for the last one. ਪਰ ਕਿਸ ਚੀਜ਼ ਦਾ ਆਨਸਰ ਦਿੰਨੇ ਆ ਅਸੀਂ? What do you think, Sukhman, what do you think will be in the blank? But he did not answer their blank. A student did not answer blank. किस चीज दे आंसर नहीं देते होंगे? Questions, exactly. So questions दे आंसर नहीं देते।
when people dash him for an answer, he replied. ਜਦੋਂ ਲੋਕਾਂ ਨੇ ਫਿਰ ਕੁਝ ਕੀਤਾ ਆਨਸਰ ਲੈਣ ਲਈ ਤਾਂ ਉਹਨੇ ਫਿਰ ਰਿਪਲਾਈ ਦਿੱਤਾ, I was looking for an honest man, but there is not a single such man in all Athens. ਲੋਕਾਂ ਨੇ ਉਸਨੂੰ ਕੀ ਕੀਤਾ ਹੋਊਗਾ ਕਿ ਉਸਨੂੰ ਆਨਸਰ ਦੇਣਾ ਹੀ ਪਿਆ। ਫਿਰ ਫੋਲੋਡ ਅਸੀਂ ਵਰਬ ਯੂਜ਼ ਕਰ ਲਈ ਹੈ। ਹੁਣ ਦੋ ਵਰਬਸ ਰਹਿ ਗਏ ਨੇ, ਡਿਸਪਾਈਜ਼ਡ ਤੇ ਪ੍ਰੈਸਡ। ਹੁਣ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਲੋਕਾਂ ਨੇ ਕੀ ਕੀਤਾ ਹੋਊਗਾ ਉਸ ਦੇ ਕੋਲੋਂ ਆਨਸਰ ਲੈਣ ਲਈ? ਪ੍ਰੈਸਡ। ਸੋ ਪੀਪਲ ਪ੍ਰੈਸਡ ਹਿਮ, ਪੀਪਲ ਨੇ ਜ਼ੋਰ ਲਾਇਆ ਉਸਨੂੰ ਕਿ ਤੁਹਾਨੂੰ ਜਵਾਬ ਦੇ ਹੀ ਦੇ। ਤਾਂ ਇਸ ਦਾ ਜਵਾਬ ਉਹਨੇ ਦਿੱਤਾ ਕਿ ਮੈਂ ਕਿਸੇ ਇਮਾਨਦਾਰ ਬੰਦੇ ਨੂੰ ਲੱਭ ਰਿਹਾ ਔਰ ਐਸਾ ਮੈਨੂੰ ਦੇ ਬੰਦਾ ਸਾਰੇ ਏਥਨਸ 'ਚ ਕਿਤੇ ਉਹ ਨਹੀਂ ਲੱਭਿਆ। ਸੋ ਆਪਾਂ ਐਕਸੈਂਟਰਿਕ ਵੀ ਦੇਖ ਲਿਆ, ਫੋਲੋਡ ਵੀ ਦੇਖ ਲਿਆ, ਕੁਐਸਚਨਸ ਵੀ ਦੇਖ ਲਿਆ, ਪ੍ਰੈਸਡ ਵੀ ਦੇਖ ਲਿਆ, ਲੰਡਨ ਵੀ ਦੇਖ ਲਿਆ, ਬਲੂ ਵੀ ਦੇਖ ਲਿਆ। ਹੁਣ ਪਿੱਛੇ ਰਹਿ ਗਿਆ ਟਬ, ਡਿਸਪਾਈਜ਼ਡ ਤੇ ਬਲੂ। ਜਿਹੜੀ ਸੈਕਿੰਡ ਬਲੈਂਕ ਸੀ, ਟੂ ਸ਼ੋ ਪੀਪਲ ਹਾਊ ਹੀ ਬਲੈਂਕਡ ਵੈਲਥ ਐਂਡ ਲਗਜ਼ਰੀ, ਇਸ ਦੇ ਵਿੱਚ ਹੁਣ ਟਬ ਵਰਡ ਨਹੀਂ ਆ ਸਕਦਾ ਕਿਉਂਕਿ ਟਬ ਇੱਕ ਵਰਬ ਨਹੀਂ ਆ। ਡਿਸਪਾਈਜ਼ਡ ਆ ਸਕਦਾ ਜਾਂ ਬਲੂ ਆ ਸਕਦਾ। ਔਰ ਇੱਥੇ ਗੱਲ ਕੀਤੀ ਗਈ ਆ ਇਮਾਨਦਾਰੀ ਦੀ, ਔਰ ਉਹ ਇੱਕ ਪੁਰਾਣੇ ਘਰ ਵਿੱਚ ਰਹਿੰਦਾ ਆ, ਪੁਰਾਣੀ ਬਿਲਡਿੰਗ 'ਚ ਰਹਿੰਦਾ ਆ। ਤਾਂ ਬਲੂ ਵੈਲਥ ਐਂਡ ਲਗਜ਼ਰੀ ਦਾ ਮਤਲਬ ਹੋਊਗਾ ਬਹੁਤ ਜ਼ਿਆਦਾ ਵੈਲਥ ਐਂਡ ਲਗਜ਼ਰੀ ਸ਼ੋ ਕਰਨੀ। ਡਿਸਪਾਈਜ਼ਡ ਹੁੰਦਾ ਆ ਕੋਈ ਚੀਜ਼ ਨੂੰ ਪਸੰਦ ਨਾ ਕਰਨਾ। ਬਲੂ ਦਾ ਮਤਲਬ ਹੁੰਦਾ, ਬਲੂ ਵੈਲਥ ਦਾ ਮੀਨਿੰਗ ਹੋਊਗਾ ਆਪਣੀ ਵੈਲਥ ਖਰਚਣੀ। ਡਿਸਪਾਈਜ਼ਡ ਦਾ ਮੀਨਿੰਗ ਹੁੰਦਾ ਕਿਸੇ ਚੀਜ਼ ਨੂੰ ਨਾ ਪਸੰਦ ਕਰਨਾ। ਸੋ what do you think will be the word used in second example, second blank? Yes, despised. So not tub, because tub is not a verb. So the whole thing becomes, and it becomes a very good story. There once lived in Athens a very wise man called Diogenes. He was an eccentric fellow, like ajeeb fellow. Eccentric meaning on the ajeeb. To show people how he despised wealth and luxury, he lived in an old tub. ਤੇ ਲੋਕਾਂ ਨੂੰ ਦੱਸਣ ਲਈ ਕਿ ਉਹਨੂੰ ਮਨੀ ਤੇ ਲਗਜ਼ਰੀ ਕਿੰਨੀ ਨਹੀਂ ਪਸੰਦ ਸੀ, ਇਸ ਲਈ ਇੱਕ ਪੁਰਾਣੇ ਜਿਹੇ ਘਰ 'ਚ ਰਹਿੰਦਾ ਸੀ। One day he came to the marketplace with a lighted lantern in the broad light. ਉਹ ਇੱਕ ਦਿਨ ਉਹ ਦਿਨੇ ਹੀ ਲਾਲਟਨ ਜਗਾ ਕੇ ਮਾਰਕੀਟ 'ਚ ਆ ਗਿਆ। He looked at the face of everyone he met with his lantern. ਉਹ ਸਾਰਿਆਂ ਦੇ ਚਿਹਰੇ ਅੱਗੇ ਲਾਲਟਨ ਲੈ ਕੇ ਜਾ ਕੇ ਉਹਨਾਂ ਦਾ ਚਿਹਰਾ ਦੇਖ ਰਿਹਾ ਸੀ। People followed him, wondering as to what he was searching. ਤੇ ਹੌਲੀ ਹੌਲੀ ਪਿੱਛੇ ਉਹਦੇ ਲੋਕ ਆਉਣ ਲੱਗ ਪਏ ਦੇਖਣ ਲਈ ਕਿ ਉਹ ਕੀ ਲੱਭ ਰਿਹਾ ਬੰਦਾ। But he did not answer their questions. At last this is where we missed. At last he dashed out his lantern and went into his dash. ਉਸਨੇ ਆਪਣੀ ਲਾਲਟਨ ਨੂੰ ਕੀ ਕੀਤਾ ਹੋਊਗਾ ਔਰ ਉਹ ਕਿੱਥੇ ਗਿਆ ਹੋਊਗਾ ਵਾਪਸ? ਇਸ ਦੇ ਵਿੱਚ ਲੈਂਟਰਨ ਐਂਡ ਪਬ ਆਏਗਾ। ਗੁੱਡ ਮਾਰਨਿੰਗ ਸੁਖਮਨ। ਲੈਂਟਰਨ ਐਂਡ ਟਬ। ਉਸਨੇ ਫਿਰ ਅਖੀਰ ਤੇ ਆਪਣੀ ਲਾਲਟਨ ਬੁਝਾਤੀ, ਵਾਪਸ ਟਬ ਵਿੱਚ ਚਲਾ ਗਿਆ। When people pressed him for an answer, he replied, I was looking for an honest man, but there is not a single such man in all Athens. Athens ਇੱਕ ਗ੍ਰੀਸ ਦਾ ਸ਼ਹਿਰ ਹੈ। We're going to skip punctuation and rearranging the sentences, and you will be doing the correct form of verb in brackets. So 10 verbs ਦੀਆਂ ਫਾਰਮ ਹੁੰਦੀਆਂ ਨੇ, ਐਕਸ਼ਨ, ਐਕਸ਼ਨਡ, ਐਕਸ਼ਨਡ। ਕਿਹੜੀ verb ਤੁਹਾਨੂੰ ਲੱਗਦਾ ਯੂਜ਼ ਹੋਵੇਗੀ ਉਹ verb ਇੱਥੇ ਯੂਜ਼ ਕਰੋ। ਪ੍ਰੋਨੰਸੀਏਸ਼ਨ ਦੇ ਵਿੱਚ ਉਹ ਕਹਿੰਦੇ ਨੇ ਕਿ ਜਦੋਂ ਆਪਾਂ ਪਲੂਰਲ ਕਰਦੇ ਹਾਂ ਕਿਸੇ ਚੀਜ਼ ਨੂੰ, ਐਸ ਜਾਂ ਈਐਸ ਲਾ ਕੇ ਉਸ ਦੀਆਂ 3 ਤਰ੍ਹਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ। ਜਾਂ ਤਾਂ ਆਵਾਜ਼ ਹੁੰਦੀ ਹੈ ਜ਼, ਜਾਂ ਆਵਾਜ਼ ਹੁੰਦੀ ਹੈ ਇਜ਼, ਜਾਂ ਆਵਾਜ਼ ਹੁੰਦੀ ਹੈ ਸ।
So for example, bags, the आवाज है स. Heads, breathes, breathes. Flies, plays. Washes, पहली जो bags, heads, breathes, flies, plays, ਇਹ ਸਾਰੀਆਂ ਜ਼ ਦੀਆਂ ਸਾਊਂਡਸ ਨੇ, ਏ ਵਾਲੀਆਂ. ਬੀ ਦੇ ਵਿੱਚ ਇਸ ਦੀਆਂ ਸਾਊਂਡਸ ਨੇ, ਜਿਵੇਂ washes, benches, judges, asses, kisses. ਐਂਡ ਸੀ ਕਾਲਮ ਦੇ ਵਿੱਚ ਸਾਰੀਆਂ ਸਾਊਂਡਸ ਸ ਦੀਆਂ ਸਾਊਂਡਸ ਨੇ, caps, books, laughs, cats, jumps. So we will go row by row. Bags, washes, caps. Heads, benches, books. Breathes, judges, laughs. Flies, asses, cats. Plays, kisses, jumps. Despise the meaning Navjot and Gurusharan. Hundaya. Oh, you're telling me the answer. Okay. Okay, that wraps up the whole lesson. This was the longest online lesson ever. I hope you were able to enjoy the story and get some meaning from this. I personally like this story a lot. Everybody is going offline now, and I hope all of you have a good day. Good luck on your paper break today. See you.